ਮੀਡੀਅਮਸ ਹੈਗੇ ਆ ਉਹ ਹੈਗਾ ਜੀ ਟਿਕਟੋਕ, ਉਸ ਤੋਂ ਇਲਾਵਾ ਲਿੰਕਡਇਨ, ਫੇਸਬੁੱਕ, ਟਵਿੱਟਰ ਜਿਹਨੂੰ ਕਿ ਅੱਜ ਕੱਲ੍ਹ ਪੁੱਠਾ ਇਨਾਮ ਦਿੱਤਾ ਗਿਆ ਐਕਸ ਦਾ। ਉਸ 'ਤੇ ਸਾਡੇ IPTV ਚੈਨਲ PC24RETV ਅਤੇ ਵੋਇਸ ਆਫ ਰੀਅਲ estate ਦੇ ਜਿਹੜੇ ਕਿ ਪੰਜਾਬੀ ਚੈਨਲ ਕੈਟਾਗਰੀ ਤੁਸੀਂ ਆਪਣੀ IPTV 'ਤੇ ਦੇਖ ਸਕਦੇ ਹੋ। ਉੱਥੇ ਇਸ ਵਕਤ ਅਸੀਂ ਲਾਈਵ ਚੱਲ ਰਹੇ ਹਾਂ। ਤੁਹਾਡਾ ਕੋਈ ਸਵਾਲ ਕੋਈ ਕੁਐਸਚਨ ਹੋਵੇ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੇ ਪ੍ਰੋਗਰਾਮ 'ਚ ਉਹਨੂੰ ਮਤਲਬ ਜਿੱਥੇ ਵੀ ਤੁਸੀਂ ਦੇਖ ਰਹੇ ਹੋ ਉੱਥੇ ਟੈਕਸਟ ਕਰ ਦਿਓ। ਫੋਨ ਕਰਨਾ ਹੋਵੇ ਤਾਂ ਮੈਨੂੰ 647 333 2273 ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ 647 333 2273 'ਤੇ। ਜੇ ਤੁਸੀਂ ਸਟੂਡੀਓ 'ਚ ਗੱਲ ਕਰਨੀ ਹੋਵੇ, ਸਟੂਡੀਓ ਦਾ ਦੂਸਰਾ ਨੰਬਰ ਵੀ ਨੋਟ ਕਰ ਲਓ 6478001518। ਅੱਜ ਅਸੀਂ ਉਮੀਦ ਕਰਦੇ ਕਿ ਸਾਡੇ ਨਾਲ ਜਿਹੜੇ ਸਾਡੇ ਗੈਸਟ ਹੈਗੇ ਆ ਗੁਰਲੀਨ ਜੁੜਨ ਜਾਣਗੇ। ਫਿਲਹਾਲ ਅਸੀਂ ਉਹਨਾਂ ਨੂੰ ਦੇਖ ਨਹੀਂ ਰਹੇ, ਜਦੋਂ ਆਉਣਗੇ ਤਾਂ ਸਾਡੇ ਨਾਲ ਅਸੀਂ ਉਹਨਾਂ ਨੂੰ ਰੂਬਰੂ ਜ਼ਰੂਰ ਕਰਾਵਾਂਗੇ। ਪ੍ਰੋਗਰਾਮ ਦੇ ਸ਼ੁਰੂਆਤ ਕਰਨ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਦਰਸ਼ਕਾਂ ਦਾ ਲੱਖ ਲੱਖ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਪ੍ਰੋਗਰਾਮ ਨੂੰ ਇੱਕ ਭਰਵਾਂ ਹੁੰਗਾਰਾ ਦੇ ਰਹੇ ਨੇ ਤੇ ਸਾਨੂੰ ਉਤਸ਼ਾਹਿਤ ਕਰ ਰਹੇ ਆ ਕਿ ਅਸੀਂ ਇਹਨੂੰ ਹੋਰ ਵੱਡੇ ਪੱਧਰ 'ਤੇ ਲੈ ਕੇ ਜਾਈਏ। ਬੜੀ ਜਲਦੀ ਇਸ ਪ੍ਰੋਗਰਾਮ ਦੇ ਅਸੀਂ ਸੰਬੰਧ ਵਿੱਚ ਤੁਹਾਨੂੰ ਨਵੀਆਂ ਅਨਾਉਂਸਮੈਂਟਾਂ ਕਰਕੇ ਦਿਆਂਗੇ ਅਤੇ ਮੈਨੂੰ ਯਕੀਨ ਹੈ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਪਸੰਦ ਕਰੋਗੇ। ਮਾफ़ ਕਰ ਦੇਣਾ ਕਿ ਜੀ ਹਾਂ, ਆਈ ਐਮ ਜਸਟ ਵੇਟਿੰਗ ਫੋਰ ਗੁਰਲੀਨ ਔਜਲਾ। ਜਦੋਂ ਆਉਂਦੇ ਆ ਤੁਹਾਡੇ ਨਾਲ ਅਸੀਂ ਰੂਬਰੂ ਜ਼ਰੂਰ ਕਰਾਵਾਂਗੇ। ਹੁਣ ਅਸੀਂ ਸ਼ੁਕਰੀਆ ਅਦਾ ਕਰ ਰਹੇ ਸੀਗੇ ਆਪਣੇ ਦਰਸ਼ਕਾਂ ਦਾ, ਉਹਨਾਂ ਦੇ ਭਰਵੇਂ ਹੁੰਗਾਰੇ ਦਾ, ਅਤੇ ਇਹ ਵੀ ਦੱਸ ਰਹੇ ਸੀ ਕਿ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਹੋਰ ਕਦਮ ਚੱਕਾਂਗੇ ਆਪਣੇ ਪ੍ਰੋਗਰਾਮ ਨੂੰ ਅਗਲੇ ਪੱਧਰ 'ਤੇ ਲੈ ਕੇ ਜਾਣ ਦਾ। ਸਾਡੇ ਪ੍ਰੋਗਰਾਮ ਦੇ ਨਾਲ ਜੁੜੇ ਰਹੋ। ਸਾਡਾ YouTube ਚੈਨਲ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ। ਤੁਹਾਡੇ ਵਰਗੇ ਸੱਜਣ ਉਹਨੂੰ ਪਸੰਦ ਕਰ ਰਹੇ ਆ। ਜੇ ਤੁਸੀਂ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰਨਾ ਹੋਵੇ ਤਾਂ ਕਿਰਪਾ ਕਰਕੇ PC24RETV ਦਾ ਚੈਨਲ YouTube ਦੇ ਉੱਤੇ ਜਾ ਕੇ ਤੁਸੀਂ ਦੇਖ ਲੈਣਾ। ਅਸੀਂ ਕੋਸ਼ਿਸ਼ ਕਰਾਂਗੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਅਸੀਂ ਉਹਦੇ ਬਾਰੇ ਜਾਣਕਾਰੀ ਦੇ ਸਕੀਏ। ਜਦੋਂ ਸਾਡਾ ਸਮਾਂ ਲੱਗਾ ਜ਼ਰੂਰ ਤੁਹਾਡੇ ਨਾਲ ਉਹ ਸਾਂਝੀ ਕਰਾਂਗੇ ਸੋਚ ਆਪਣੀ। ਅਤੇ ਨਾਲ ਦੀ ਨਾਲ ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ ਜਿਨ੍ਹਾਂ ਦਾ ਅੱਜ ਜਨਮ ਦਿਨ ਮਨਾਇਆ ਜਾ ਰਿਹਾ ਅਤੇ ਜਿਨ੍ਹਾਂ ਦੀ ਅੱਜ ਸਾਲਗਿਰਾ ਮਨਾਈ ਜਾ ਰਹੀ ਹੈ, ਜਿਨ੍ਹਾਂ ਦੇ ਘਰ ਦੀ ਕਲੋਜ਼ਿੰਗ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਜਿਨ੍ਹਾਂ ਨੇ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿੱਤਾ ਜੀ, ਉਹਨਾਂ ਨੂੰ ਅਸੀਂ ਲੱਖ ਲੱਖ ਮੁਬਾਰਕਬਾਦ ਦੇਣੀ ਚਾਹਾਂਗੇ। ਵਾਰਿਸ ਸਾਹਿਬ ਇਹ ਕਹਿੰਦੇ ਕਿ ਆਪਣੀ ਗੱਡੀ ਦਾ ਧਿਆਨ ਰੱਖੋ, ਭਾਵੇਂ ਕਮਰਸ਼ੀਅਲ ਹੋਵੇ ਜਾਂ ਪੈਸੇਂਜਰ ਗੱਡੀ ਹੋਵੇ, ਮਹਿੰਗੀ ਆਉਂਦੀ ਹੈ। ਅੱਜ ਕੱਲ੍ਹ ਚੋਰੀ ਦੀਆਂ ਵਾਰਦਾਤਾਂ ਬਹੁਤ ਹੀ ਜ਼ਿਆਦਾ ਵੱਧ ਰਹੀਆਂ। ਜਿਹੜੀਆਂ ਸਾਡੇ ਕੋਲ ਇਸ ਵਕਤ ਕੁਝ ਪ੍ਰਮੁੱਖ ਖਬਰਾਂ ਸਾਡੀ ਜਾਣਕਾਰੀ 'ਚ ਆਈਆਂ ਨੇ, ਉਹਨਾਂ ਦੇ ਮੁਤਾਬਿਕ ਇੱਕ ਬਰੈਂਪਟਨ ਦੇ ਵਿੱਚ ਇੱਕ ਕਾਰ ਜੈਕਿੰਗ ਥਰਸਡੇ ਨੂੰ ਹੋਈ ਹੈ ਜੀ। ਉਸ ਕਾਰ ਜੈਕਿੰਗ ਦੇ ਵਿੱਚ ਕੀ ਹੈ ਕਿ ਉਹ ਬੰਦੇ ਦੀ ਉਹਨੂੰ ਪਹਿਲਾਂ ਤਾਂ ਬੁਲਾਉਂਦੇ ਆ ਜੀ, ਉਹਨੂੰ ਕਹਿੰਦੇ ਵੀ ਤੂੰ ਸਾਨੂੰ ਆਪਣੀ ਜਿਹੜੀ ਅਸੀਂ ਗੱਡੀ ਖਰੀਦਣਾ ਚਾਹੁੰਦੇ ਹਾਂ। ਉਹ ਗੱਡੀ ਵਿਚਾਰਾ ਉਹਨਾਂ ਨੂੰ ਵੇਚਣ ਜਾਂਦਾ। ਤੁਹਾਨੂੰ ਜੇ ਨਹੀਂ ਪਤਾ ਮੈਂ ਦੱਸਦਾ, ਬਿਸਕੇਨ ਤੇ ਫਸਟ ਗਲਫ ਬੁਲੇਵਾਰਡ ਦੇ ਨੇੜੇ ਉਹ ਇਹ ਗੱਡੀ ਦਾ ਸੌਦਾ ਕਰਨ ਲਈ ਉੱਥੇ ਜਿਹੜੇ ਸ਼ਖਸ ਹੈਗੇ ਉਹ ਪਹੁੰਚਦੇ ਆ। ਜਦੋਂ ਉੱਥੇ ਪਹੁੰਚਦੇ ਆ ਅਤੇ ਉੱਥੇ ਉਹਨਾਂ ਨੂੰ ਪਿਸਤੌਲ ਦਿਖਾ ਕੇ ਉਹਨਾਂ ਦੇ ਕੋਲੋਂ ਉਹਨਾਂ ਦੀ ਗੱਡੀ ਹਥਿਆ ਲਿੱਤੀ ਜਾਂਦੀ ਹੈ। ਅਤੇ ਉਹਦੇ ਨਾਲ ਕੀ ਹੁੰਦਾ ਕਿ ਇੱਕ ਬੰਦਾ ਤਾਂ ਗੱਡੀ ਲੈ ਕੇ ਭੱਜ ਜਾਂਦਾ, ਦੂਸਰਾ ਬੰਦਾ ਜਿਹੜਾ ਉਹਨਾਂ ਦਾ ਫੋਰਡ ਦਾ ਟਰੱਕ ਹੈ F-150 ਉਹਦੇ 'ਚ ਫਰਾਰ ਹੋ ਜਾਂਦਾ। ਪੁਲਿਸ ਉਹਦਾ ਪਿੱਛਾ ਕਰਦੀ ਹੈ ਅਤੇ ਉਹਨਾਂ ਨੂੰ ਇੱਕ ਨੂੰ ਦਾ ਫੜ ਲਿਆ ਉਹਨਾਂ ਨੇ, ਜਿਹੜੇ F-150 ਦੇ ਆਕੂਪੈਂਟਸ ਹੈਗੇ ਆ। ਜਿਹੜਾ ਕਾਰ ਚੋਰ ਸੀਗਾ, ਜਿਹੜਾ ਕਾਰ ਜੈਕ ਕਰਕੇ ਭੱਜਿਆ ਸੀਗਾ, ਉਹ ਬੰਦਾ ਉੱਥੋਂ ਪੁਲਿਸ ਤੋਂ ਫਰਾਰ ਹੋ ਗਿਆ ਜੀ। ਫਰਾਰ ਹੋ ਕੇ ਉਹਨੇ ਕਹਿੰਦੇ ਇੱਕ ਹੋਰ ਗੱਡੀ ਜਿਹੜੀ ਹੈ ਉਹ ਅੱਗੇ ਚੋਰੀ ਕਰ ਲਈ। ਉਹ ਗੱਡੀ ਦਾ ਜਿਹੜਾ ਬ੍ਰਾਂਡ ਆ, ਜਿਹੜੀ ਉਹਨੇ ਦੂਸਰੀ ਚੋਰੀ ਕੀਤੀ, ਮੈਨੂੰ ਥੋੜ੍ਹੀ ਦੇਰ ਪਹਿਲਾਂ ਦਾ ਯਾਦ ਸੀਗਾ, ਇਸ ਵਕਤ ਮੇਰੇ ਦਿਮਾਗ 'ਚ ਨਹੀਂ ਗਾ। ਮੈਂ ਤੁਹਾਨੂੰ ਹੁਣੇ ਦੱਸ ਦੇਣਾ ਗੱਡੀ ਕਿਹੜੀ ਚੋਰੀ ਕੀਤੀ। ਉਹ ਗੱਡੀ ਉਹਨਾਂ ਨੇ ਕੋਈ ਹੋਂਡਾ ਓਡੀਸੀ ਕਾਰ ਉਹਨੇ ਚੋਰੀ ਕੀਤੀ ਹੈ ਜੀ। ਤੋ ਇਹ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੇ ਕਰਾਂਗੇ। ਅਸੀਂ ਸਰਬਜੀਤ ਨਹੀਂ, ਗੁਰਲੀਨ ਦਾ ਇੰਤਜ਼ਾਰ ਕਰ ਰਹੇ ਹਾਂ। 1 ਸਕਿੰਟ ਦਾ ਵਕਤ ਹੈ, ਅਸੀਂ ਹੁਣੇ ਮੁੜ ਜੀ ਹਾਂ। ਸੋ ਅਸੀਂ ਗੁਰਲੀਨ ਔਜਲਾ ਦੀ ਇੰਤਜ਼ਾਰ 'ਚ ਬੈਠੇ ਹਾਂ ਜੀ। ਗੁਰਲੀਨ ਜੀ ਪਲੀਜ਼ ਕਮ ਟੂ ਦਾ ਸ਼ੋ, ਵੀ ਆਰ ਵੇਟਿੰਗ ਫੋਰ ਯੂ। ਸੋ ਸਾਨੂੰ ਮੈਸੇਜ ਭੇਜੀ ਜਾਂਦੇ ਆ, ਪਰ ਮੈਸੇਜ ਸਾਨੂੰ ਸਮਝ ਨਹੀਂ ਆਉਂਦੇ ਇੰਨੇ ਜ਼ਿਆਦਾ।
एनीवेज सो होपफुली शी विल कम बैक सून। सो हाँ जी, सो वो जिहड़ी है जिहड़ा बंदा भज गया वो अपना अगे जाके उन्हें एक होंडा ओडिसी वैन, तुसीं हौसले देख लो किन्ने ज़्यादा लोगों के वधे हुए हैं कि होंडा ओडिसी वैन लैके भज गए। दूसरे पासे जिहड़ी मुख खबर हैगी है जी वो हैगी कि जी मॉर्गेज एक्टिविटी हैगी है वो 25% पिछले साल के नालों घट गई है। जो फिक्सड रेट्स हैगे जी वो लोगों के माइंड के उत्ते दे आर बिकमिंग द टॉप प्रायोरिटी ऑन पीपल्स माइंड। उस तो इलावा कैनेडियन CPI जिहड़ी हैगी है वो 3.1% अक्तूबर च डिग गई है। सो तुसीं देख रहे हो PC24RETV, जिवें तुहानूं दस्सिया कि असीं इस वक्त लाइव हैगे आ PC24RETV के YouTube चैनल के उत्ते, IPTV के उत्ते वॉइस ऑफ रियल एस्टेट HD एंड PC24RETV तुसीं सानूं देख सकते हो। उस तो इलावा असी लिंकडिन, ट्विटर, फेसबुक, टिकटॉक के उत्ते सेम टाइम ते लाइव चल रहे हैं। तो कैनेडियन CPI ड्रॉप कर गई जी 3.1% फ्रॉम 3.8%। बड़ी वड्डी ये खबर है जी, ये बहुत ज़्यादा फायदा लोगों को हो सकता। जी बैंक ऑफ कैनेडा जी टारगेट रेंज हैगी 2 तो 3% है, तो ये 3.1 तकरीबन नाल जुड़ी है जी। तो गवर्नमेंट जिहड़ी हैगी जी इन्हां दा एक एग्रीमेंट है जिन्हें मास्टर फ्रेमवर्क एग्रीमेंट कहते हैं। ਉਹਦੇ तहत ਜਿਹੜਾ बीयर स्टोर ਆ एक फॉरन ब्रांड आ बीयर स्टोर, ਇਹਨੂੰ परमिशन दी गई सी कि ਇਹ एक्सक्लूसिव राइट ਦੇ ਨਾਲ ਇਹ बीयर ਜਿਹੜੀ ਹੈ ਸੈਲ कर सकता 12 ਦੇ ਪੈਕ ਦੇ ਵਿੱਚ, 24 ਦੇ ਪੈਕ ਦੇ ਵਿੱਚ, ਤੇ ਇਹ ਕੋਈ 10 ਸਾਲ ਵਾਸਤੇ ਇਹ ਅਨਾਉਂਸ ਕੀਤਾ ਗਿਆ, ਇਹ ਐਗਰੀਮੈਂਟ ਸਾਈਨ ਕੀਤਾ ਸੀਗਾ ਜਿਹੜਾ ਕਿ 2026 ਦੇ ਵਿੱਚ ਐਕਸਪਾਇਰ ਹੋ ਜਾਣਾ। ਸਰਕਾਰ ਜਿਹੜੀ ਹੈ प्रोविंस की सरकार जी है ओंटेरियो की लगता नहीं गा कि उस MFA नूं रिन्यू करन जा रही है, क्योंकि फूड सरकार ने यह वादा किया सीगा कि असी जी बीयर हैगी है वो कॉर्नर स्टोर्स ते भी लैके आनी है। सो हो सकता कुछ चीज़ां जिहड़ियां बदल जान, वो एक बड़ी इंटरस्टिंग न्यूज़ होएगी साडे देखण वास्ते। ते फॉरन ओन्ड बीयर स्टोर नूं एक्सक्लूसिव राइट दिते गए सी 2015 ਦੇ ਵਿੱਚ, ਜਿਹਦੇ ਤਹਿਤ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 12 ਦੇ ਪੈਕ ਤੇ ਇਹ 24 ਦੇ ਪੈਕ ਇਹ ਵੇਚ ਰਹੇ ਸੀਗੇ। तो गवर्नमेंट के कोल 2026 तक का टाइम है। ये सुनन च आया कि सरकार जी है इस साल के अंत तक नवी पॉलिसी जी है वो अनाउंस कर सकती है। इस तो इलावा जी होर मुख खबर है सैल्फ चैकआउट बारे कौन नहीं जानता। जो ये सैल्फ चैकआउट इंट्रोड्यूस किए गए उदों कोविड के मेजर जोड़े आ बहुत ही स्ट्रोंगली इंप्लीमेंट किए जा रहे थे। हुण सुनन च आया कि यह सैल्फ आउट चैकआउट जोड़े हैगे आ सैल्फ चैकआउट जोड़े हैगे आ इन्हों शायद फेज आउट कर दिता जाएगा। वजह की है चोरों के चोरी वध गई है इन्होंने सैल्फ चैकआउट्स करके। तो ये देखने की गल है कि हुण ये किन्ना ते किन्ने समय के विच ये जिहड़े सैल्फ आउट चैक हैगे आ एक फेल्ड अटैम्प्ट हो जाता चोरी का। ये हुण मतलब जिहड़े चोरियां होई सी उन्हें किद्दां रोक सकते हैं। असीं देख रहे हैं कि गुरलीन औजला जी साडे प्रोग्राम दे विच जुड़ चुके हैं जी। गुरलीन औजला जी नूं असीं स्टेज ते तुहाडे रूबरू करन जा रहे हैं। असीं उन्हां कोलों कुछ सवालात अज जरूर पुछांगे जी क्योंकि इमीग्रेशन के माहर ने जी। गुरलीन औजला जी का फोन नंबर 647 465 8894 647465 8894। ये तुहाडी हर तरह की जिहड़ी भी इमीग्रेशन नीड आ उहदे वास्ते बहुत ही वधिया प्रोफैशनल ने। स्टूडेंट्स दी फाइलां ये धड़ा धड़ लगा रहे हैं तो इन्हां दा सक्सैस रेट जिहड़ा तकरीबन 100% असीं कह सकते हैं पूरे जोर नाल। असीं रिकमेंड करते हैं कि तुसीं इन्हां नूं कॉल करो, इन्हां नूं तुसीं दसो जी असीं इदां अपनी साडी जरूरत है उहनूं असीं किद्दां मीट कर सकते हैं क्योंकि तुहानूं ये एक बड़ी सही ते वाजिब राय तुहानूं दे के चलणगे। लिआओ असीं इन्हां नूं तुहाडे रूबरू करिए। गुरलीन औजला जी तुहाडे नाल रूबरू हो रहे जी। गुरलीन जी वेलकम टू द शो जी। Thank you so much, Mr. Paul Cheema, for such a warm welcome. Anytime जी। गुरलीन जी इमीग्रेशन जिहड़ी है वो मैं हैरान है कि मैनूं कदे पता नहीं सीगा कि इन्नी तेजी नाल ये मतलब बदलदी रहिंदी है ना। असीं सोचदे जी एक बारी पॉलिसी अनाउंस हो गई उस तो बाद
ਮੂੰਹ ਕੌਣ ਮੈਂ ਖਾਹ ਮਖਾਲੀ ਗੱਲ ਹੋ ਜਾਂਦੀ ਹੈ ਤੇ ਬਸ ਫਿਰ ਉਹ ਸਾਲਾਂ ਬੱਧੀ ਚੱਲੀ ਜਾਂਦੀ ਹੈ। ਤੇ ਆਪਣਾ ਪਿੱਛੇ ਜੇ ਹਿੰਦੁਸਤਾਨ ਤੇ ਕੈਨੇਡਾ ਦੀ ਜਿਹੜੀ ਕੁੜੱਤਣ ਜੀ ਪੈਦਾ ਹੋਈ ਸੀ ਉਹਦੇ 'ਚ ਵੀਜ਼ੇ ਵੂਜ਼ੇ ਬੰਦ ਕਰ ਦਿੱਤੇ ਗਏ ਸੀਗੇ ਤੇ ਮੇਰੇ ਤੋਂ ਪੁੱਛਿਆ ਗਿਆ ਕਿ ਉਹਨਾਂ ਵੀਜ਼ਿਆਂ ਦੇ ਉੱਤੇ ਅੱਜ ਕੱਲ੍ਹ ਕੀ ਨਵੀਂ ਗੱਲ ਚੱਲ ਰਹੀ ਹੈ, ਕੀ ਸੇਧ ਚੱਲ ਰਹੀ ਹੈ, ਤੁਹਾਡੇ ਕੋਲ ਕੀ ਅਪਡੇਟ ਆ ਉਹਦੇ ਬਾਰੇ? ਹਾਂਜੀ ਮਿਸਟਰ ਪॉल चीमा, सो फर्स्ट ऑफ ऑल ये आई वुड से कि बहुत ब्रेकिंग न्यूज़ भी है एंड इट्स अ गुड न्यूज़ फॉर मोस्ट ऑफ द कैनेडियन सिटीजंस। जी सो एज ऑफ नवंबर 2022 कॉन्सुलेट जनरल ऑफ इंडिया ने ऑलरेडी अनाउंस कर दिता है कि दे आर रिज्यूमिंग ई वीज़ास फॉर कैनेडियन सिटीजंस। अच्छा, जी ਫੈਂਟਾਸਟਿਕ, ਬੜੀ ਚੰਗੀ जनरल ਖਬਰ ਹੈ ਜੀ। तो ਇਹ ਰਿਜ਼ਿਊਮ ਕਰ ਰਹੇ ਆ, ਸੌਰੀ ਮੈਂ ਤੁਹਾਡੀ ਡੇਟ ਮਿਸ ਕਰ ਗਿਆ, ਕਦੋਂ ਤੋਂ ਸ਼ੁਰੂ ਕਰ ਰਹੇ ਆ? नवंबर 2022 2023 दैट मीन्स कुछ दिन पहला दी ਆਪਾਂ 2 ਦਿਨ ਪਹਿਲਾਂ ਦੀ ਗੱਲ ਕਰ ਰਹੇ ਹਾਂ। ਅੱਛਾ, तो मतलब ਇਹ ਰਿਜ਼ਿਊਮ ਹੋ ਗਏ ਆ ਤੇ ਇਹਦੇ ਨਾਲ ਲੋਕਾਂ ਨੂੰ ਥੋੜੀ ਸੌਖੀ ਹੋ ਜਾਊਗਾ ਕੰਮ ਕਿ ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਜਾਣਾ, ਛੁੱਟੀਆਂ ਮਨਾਉਣ ਜਾਣਾ। ਦਸੰਬਰ ਦੇ ਤੱਕ ਬੜੇ ਲੋਕੀ ਜਾ ਰਹੇ ਆ, ਮੈਂ ਕਈਆਂ ਨਾਲ ਗੱਲ ਕੀਤੀ, ਉਹ ਸਾਰੇ ਜਿਹੜੇ ਟਿਕਟਾਂ ਬੁੱਕ ਕਰਾਉਣ ਤੇ ਲੱਗੇ ਹੋਏ ਆ ਤੇ ਉਹ ਕਹਿੰਦੇ ਜੀ ਹੁਣ ਜਿਹੜੀਆਂ ਸਰਦੀਆਂ ਉੱਥੇ ਗੁਜ਼ਾਰ ਆਈਏ ਤੇ ਬਾਕੀ ਫਿਰ ਆ ਕੇ ਦੇਖਾਂਗੇ ਤੇ ਕੀ ਕਰਨਾ। तो ਇਹ ਇਟਸ ਵੈਰੀ ਗੁੱਡ ਨਿਊਜ਼। ਇਹ ਈ ਵੀਜ਼ਾ ਜਿਹੜਾ ਹੈਗਾ ਇਹ ਬੇਸਿਕਲੀ ਇਹ ਇਲੈਕਟ੍ਰੋਨਿਕ ਵੀਜ਼ਾ ਦੀ ਗੱਲ ਕਰਦੇ ਆ ਜੀ? ਜੀ ਜੀ ਇਲੈਕਟ੍ਰੋਨਿਕ ਵੀਜ਼ਾ ਦੀ ਗੱਲ ਹੋ ਰਹੀ ਹੈ। ਹਾਂਜੀ ਅੱਛਾ, ਬੇਸਿਕਲੀ ਉਹਨਾਂ ਨੇ ਆਪਣਾ ਮਤਲਬ ਕੋਈ ਈਮੇਲ ਕਰ ਦਿੰਦੇ ਆ ਤੇ ਉਹ ਪਾਸਪੋਰਟ ਤੇ ਠੱਪਾ ਨਹੀਂ ਲੱਗਦਾ ਕੋਈ, ਹੈ ਨਾ ਜੀ? ਮਤਲਬ ਜਿਹੜੀ ਇਲੈਕਟ੍ਰੋਨਿਕ ਟਰੈਵਲ ਆਥੋਰਾਈਜ਼ੇਸ਼ਨ ਆ ਉਹਨਾਂ ਨੇ ਬੈਕ ਟੂ ਦ ਬੇਸਿਕਸ ਕਰ ਦਿੱਤੀ ਹੈ। ਪਹਿਲਾਂ ਤਾਂ ਉਹਨਾਂ ਨੇ ਵੀਜ਼ਾਸ ਨੂੰ 100% ਬੰਦ ਕਰ ਦਿੱਤਾ ਸੀ ਕਿ ਜੀ ਮੈਨੂੰ ਮਾਫ ਕਰਨਾ ਜੀ, ਕੋਈ ਗਲਿਚ ਕਰਕੇ ਉਹ ਇੱਕਦਮ ਸੈੱਟ ਜਿਹੜਾ ਹਿੱਲ ਗਿਆ। ਹਾਂਜੀ ਸੌਰੀ ਜੀ ਮੈਂ ਕਿਹਾ ਕਿ ਰੈਗੂਲਰ ਵੀਜ਼ਾ ਤਾਂ ਵੈਸੇ ਵੀ ਆਪਾਂ ਹੁਣ ਜੇ ਤੁਸੀਂ ਦੇਖੋਗੇ ਉਹ ਤਾਂ ਫੇਡ ਅਵੇ ਹੋ ਚੁੱਕੀ ਹੈ ਪ੍ਰੋਸੈਸ ਲੌਂਗ ਅਗੋ। ਹੁਣ ਤਾਂ ਵੈਸੇ ਵੀ ਟ੍ਰੈਂਡ ਈ ਵੀਜ਼ਾ ਦਾ ਹੀ ਹੈਗਾ ਆ। ਐਂਡ ਦ ਗੁੱਡ ਪਾਰਟ ਇਜ਼ ਕਿ ਜਿਵੇਂ ਇੰਡੀਆ ਦੇ ਵਿੱਚ ਤਾਂ ਮੋਸਟਲੀ ਜਿਹੜੀਆਂ ਵੈਡਿੰਗਸ ਵਗੈਰਾ ਵੀ ਸਕੈਜੂਲ ਹੁੰਦੀਆਂ ਉਹ NRIs ਦੇ ਸਕੈਜੂਲ ਦੇ ਹਿਸਾਬ ਨਾਲ ਹੀ ਹੁੰਦੀਆਂ। ਸੋ ਮੇਰੇ ਖਿਆਲ ਨਾਲ ਜਿਹੜੀਆਂ ਦਸੰਬਰ ਜਨਵਰੀ ਦੀਆਂ ਵੈਡਿੰਗਸ ਪੋਸਟਪੋਨ ਹੋਣੀਆਂ ਸੀ ਉਹ ਨਹੀਂ ਹੋਣਗੀਆਂ ਗਿਵਨ ਕਿ ਉਹਨਾਂ ਨੇ ਰੀਜ਼ਿਊਮ ਕਰ ਦਿੱਤੇ ਆ ਵੀਜ਼ਾਸ। ਚਲੋ ਉਹਨਾਂ ਲਈ ਤੇ ਚੰਗੀ ਖਬਰ ਹੋ ਗਈ ਜੀ। ਘੱਟੋ ਘੱਟ ਕਈ ਬੈਂਕਟ ਹਾਲਾਂ ਦਾ ਜਿਹੜਾ ਕਹਿੰਦੇ ਆ ਕਿ ਉਹ ਬੁੱਕ ਬਾਕ ਕਰਾਏ ਹੋਏ ਆ ਉਹ ਵਿਚਾਰੇ ਬਚ ਜਾਣਗੇ, ਨਹੀਂ ਤਾਂ ਸਾਰੇ ਕੈਂਸਲੇਸ਼ਨ ਹੋ ਜਾਣੇ ਸੀਗੇ। ਕਾਫੀਆਂ ਦੇ ਜਿਹੜੇ ਟ੍ਰਿਪਸ ਸੀਗੇ ਹੁਣ ਜੇ ਅਗਰ ਤੁਸੀਂ ਅਕਤੂਬਰ ਜਦੋਂ ਪਹਿਲੀ ਵਾਰੀ ਜਦੋਂ ਇੰਡੀਅਨ ਗਵਰਨਮੈਂਟ ਨੇ ਇਹਨੂੰ ਬੈਨ ਕੀਤਾ, ਸੌਰੀ ਨਾਟ ਬੈਨ ਬਟ ਪੌਜ਼ ਕੀਤਾ ਆ ਈ ਵੀਜ਼ਾਸ ਨੂੰ, ਸੋ ਉਸ ਟਾਈਮ ਦੇ ਉੱਤੇ ਤੁਸੀਂ ਕਾਫੀ ਇੰਟਰਵਿਊਜ਼ ਸੁਣੋਗੇ ਜਾਂ ਬਹੁਤ ਜ਼ਿਆਦਾ ਜਿਹੜੇ ਪਬਲਿਕ ਸੀ ਉਹਨਾਂ ਨੇ ਆਪਣਾ ਰੀਸਕੈਜੂਲ ਕੀਤਾ, ਆਪਣੇ ਪ੍ਰੋਗਰਾਮਸ ਨੂੰ ਪੋਸਟਪੋਨ ਕੀਤਾ। ਸੋ ਉਹੀ ਉਹ ਤੁਸੀਂ ਦੇਖੋ ਕਿ ਉਹਦਾ ਇੰਪੈਕਟ ਕਿੰਨਾ ਸੀ ਕਿਉਂਕਿ ਇੰਡੀਆ ਦੇ ਵਿੱਚ ਜਿਹੜਾ ਫੈਸਟਿਵ ਸੀਜ਼ਨ ਅਕਤੂਬਰ ਆਨਵਰਡ ਸ਼ੁਰੂ ਹੋ ਜਾਂਦਾ। ਹਾਂਜੀ ਦੈਟਸ ਟਰੂ, ਵੈਰੀ ਮਚ ਟਰੂ ਜੀ। ਤੇ ਹੁਣ ਸ਼ੁਕਰ ਹੈ ਜੀ, ਬੜੀ ਚੰਗੀ ਖਬਰ ਹੈ ਕਿ ਹਿੰਦੁਸਤਾਨ ਨੇ ਇੰਨੀ ਕੋਈ ਸੈਂਸੀਬਿਲਿਟੀ ਦਿਖਾਈ ਹੈ ਕਿ ਵੀ ਗੁੱਸਾ ਇੱਕ ਪਾਸੇ ਰੱਖ ਕੇ, ਕਿਉਂਕਿ ਤਾਂ ਡਿਪਲੋਮੈਟਿਕ ਇਸ਼ੂਜ਼ ਹੈਗੇ ਆ, ਜਦੋਂ ਟਾਈਮ ਲੱਗਿਆ ਉਹਨੂੰ ਹੱਲ ਕਰਦੇ ਰਹਿਣਗੇ। ਇਟਸ ਨੋਟ ਅ ਬਿਗ ਡੀਲ। ਬਟ ਲੋਕਾਂ ਦਾ ਤਾਂ ਜਿਹੜਾ ਭਲਾ ਹੋ ਗਿਆ ਨਾ ਜੀ, ਲੋਕੀ ਤਾਂ ਵਿਚਾਰੇ ਜਿਹੜੇ ਪਹਿਲਾਂ ਦਬਕੇ ਬੈਠੇ ਸੀਗੇ ਪਤਾ ਨਹੀਂ ਜਾ ਸਕਦੇ ਕਿ ਨਹੀਂ ਜਾ ਸਕਦੇ। ਹੁਣ ਤੁਸੀਂ ਇਹ ਦੇਖੋ ਕਿ ਕਿੰਨੇ ਪਰਿਵਾਰਾਂ ਦੇ ਵਿੱਚ ਉਹਨਾਂ ਦੇ ਬਜ਼ੁਰਗ ਜਿਹੜੇ ਆ ਉੱਥੇ ਉਹਨਾਂ ਦੀ ਸਿਹਤ ਉੱਤੇ ਨੀਚੇ ਹੁੰਦੀ ਰਹਿੰਦੀ ਆ। ਇੱਥੇ ਜਦੋਂ ਤੁਸੀਂ ਕਿਸੇ ਨਾਲ ਗੱਲ ਕਰੋ ਉਹੀ ਗੱਲ ਕਰਦਾ ਯਾਰ ਕੈਨੇਡਾ 'ਚ ਆ ਤਾਂ ਗਏ ਆ, ਵਧੀਆ ਸਭ ਕੁਝ ਠੀਕ ਆ, ਪਰ ਜਦੋਂ ਰਾਤ ਨੂੰ 10-11 ਵਜੇ ਫੋਨ ਵੱਜਦਾ ਨਾ, ਅੱਧੀ ਰਾਤ ਨੂੰ ਫੋਨ ਵੱਜਦਾ ਤੇ ਦਿਲ ਜਿਹੜਾ ਨਾ ਕਲੇਜਾ ਤੇ ਦਿਲ ਬਾਹਰ ਨਿਕਲ ਆਉਂਦੇ ਆ। ਪਤਾ ਨਹੀਂ ਕਿਹੜੀ ਖਬਰ ਆ ਜਾਣੀ ਹੈ, ਕੀ ਨਹੀਂ ਹੋ ਜਾਣਾ। ਤੇ ਇਸ ਹਾਲਾਤ ਦੇ ਵਿੱਚ ਇਹ ਵੀਜ਼ਾ ਵੂਜ਼ਾ ਜਿਹੜੇ ਆ ਈਜ਼ੀਲੀ ਅਵੇਲੇਬਲ ਹੋਣੇ ਚਾਹੀਦੇ ਆ। ਸੋ ਇਲੈਕਟ੍ਰੋਨਿਕ ਵੀਜ਼ਾ ਜਾਰੀ ਹੋ ਗਿਆ, ਪਰ ਜਿਹੜੇ ਪੇਪਰ ਵੀਜ਼ਾ ਜਿਹੜੇ ਹੁੰਦੇ ਆ ਉਹਨੂੰ ਬਾਅਦ ਹਲੇ ਟਾਈਮ ਲੱਗੂਗਾ, ਕਦੋਂ ਕਰਨਗੇ? ਨਹੀਂ ਮਿਸਟਰ ਪੌਲ ਚੀਮਾ, ਆਈ ਥਿੰਕ ਆਪਾਂ ਥੋੜੇ ਜਿਹੇ ਇੱਥੇ ਮਿਸਟੇਕਨ ਥੋੜਾ ਮਿਸਕਮਿਊਨੀਕੇਸ਼ਨ ਹੋ ਗਈ। ਸੋ ਵੀਜ਼ਾਸ ਹੀ ਰਿਜ਼ਿਊਮ ਕਰ ਦਿੱਤੇ ਆ। ਵੈਸੇ ਵੀ 100% ਆਨਲਾਈਨ ਹੀ ਹੈਗੇ ਨੇ ਇੰਡੀਆ ਜਿਹੜਾ, ਅਗਰ ਤੁਸੀਂ ਦੇਖੋਗੇ ਇਸ ਟਾਈਮ ਤੇ ਈ ਵੀਜ਼ਾਸ ਹੀ ਹੈਗੇ ਨੇ ਜਿਹੜੇ 100% ਜਿਹਨੂੰ ਮਤਲਬ ਹੁਣ ਉਹ ਪੇਪਰ ਪੈਨ ਵਾਲੇ ਵੀਜ਼ਾਸ ਦੀ ਤਾਂ ਆਪਾਂ ਗੱਲ ਨਹੀਂ ਨਾ ਕਰ ਸਕਦੇ ਬਿਕਾਜ਼ ਐਵਰੀਥਿੰਗ ਇਜ਼ ਇਲੈਕਟ੍ਰੋਨਿਕ। ਮੈਂ ਥੋੜਾ ਬੈਕ ਓਲਡ ਫੈਸ਼ਨ ਇਸ ਕਰਕੇ ਸ਼ਾਇਦ ਮੈਨੂੰ ਇਹ ਜਿਹੜੀ ਗੱਲ ਇਹਨੀ ਪੱਲੇ ਨਹੀਂ ਪਈ। ਮੈਂ ਇਹ ਵੀ ਸੁਣਿਆ ਪਿੱਛੇ ਜੇ ਕਿ ਬੜੀ ਜਲਦੀ ਤੁਹਾਨੂੰ ਪਾਸਪੋਰਟ ਵੀ ਨਹੀਂ ਕੈਰੀ ਕਰਨੇ ਪੈਣੇ,
ਕਿ ਤੁਹਾਡਾ ਜਿਹੜਾ ਫੇਸ ਆ ਉਹੀ ਤੁਹਾਡਾ ਪਾਸਪੋਰਟ ਆ, ਉਹੀ ਤੁਹਾਡਾ ਵੀਜ਼ਾ? ਡੂ ਯੂ ਥਿੰਕ ਦੈਟਸ ਗੋਇੰਗ ਟੂ ਹੈਪਨ ਸਮ ਟਾਈਮ ਇਨ ਦ ਨੈਕਸਟ 10 years? Definitely, we are seeing this transition. ਹੁਣ ਕੈਨੇਡਾ ਵਾਸਤੇ ਤੁਸੀਂ any type of application apply ਕਰੋ, let it be TRV, let it be permanent residency application. I believe ਹੁਣ ਤਾਂ refugees, agencies, every sort of application ਲਈ biometrics mandate ਆ. Biometrics ਕੀ ਨੇ ਤੁਹਾਡੀ just by they have your fingerprints, and then they have your eye blueprints as well. So you definitely maybe ਇਹ ਜਿਹੜਾ ਆਉਣ ਵਾਲਾ ਚੇਂਜ, ਤੁਸੀਂ passport ਦੀ ਗੱਲ ਕਰ ਰਹੇ ਹੋ, ਬਾਇਓਮੈਟ੍ਰਿਕਸ ਜਿਹੜੇ ਆ ਉਹ ਕੱਲ੍ਹ ਨੂੰ ਸ਼ਾਇਦ ਇਹ ਟ੍ਰਾਂਜੀਸ਼ਨ ਲਈ ਰਿਸਪੌਂਸਿਬਲ ਹੋ ਸਕਦੇ ਨੇ, ਬਿਕਾਜ਼ ਅੱਜ ਦੇ ਟਾਈਮ ਦੇ ਉੱਤੇ ਅਗਰ ਜੇ ਤੁਸੀਂ ਦੇਖੋ ਕਿ ਕ੍ਰਾਈਮ ਇਨਵੈਸਟੀਗੇਸ਼ਨ, ਜਿੰਨੀ ਵੀ ਕ੍ਰਿਮੀਨਲ ਇਨਵੈਸਟੀਗੇਸ਼ਨ ਹੁੰਦੀ ਆ, ਉਹਦੇ ਵਿੱਚ ਤੁਹਾਡੇ ਫਿੰਗਰਪ੍ਰਿੰਟਸ ਜਾਂ ਜਿਹੜੇ ਜਿਹੜੇ ਤੁਹਾਡੇ ਆਈ ਦੇ ਬਲੂਪ੍ਰਿੰਟਸ ਆ, ਉਹ ਬਹੁਤ ਵੱਡਾ ਰੋਲ ਪਲੇ ਕਰਦੇ ਨੇ. ਸੋ ਪ੍ਰੋਬੇਬਲੀ ਵੀ ਵਿਲ ਸੀ ਦੈਟ ਟ੍ਰਾਂਜੀਸ਼ਨ ਪ੍ਰੀਟੀ ਮਚ ਮੇਬੀ ਵੈਰੀ ਸੂਨ. 10 ਸਾਲ ਤਾਂ ਬਹੁਤ ਦੂਰ ਦੀ ਗੱਲ ਹੈ. ਦੇਖੋ ਜੀ, ਆਈ ਐਮ ਆਲ ਇਨ ਫॉर ਇਟ. ਮੈਂ ਇੱਕ ਵਾਰ ਜਦੋਂ ਅਸੀਂ ਜਾ ਰਹੇ ਸੀ ਕਿਧਰੇ ਇੰਡੀਆ 'ਚ ਜਾ ਰਹੇ ਸੀ ਮੇਰੇ ਖਿਆਲ, ਤੇ ਉਹਨਾਂ ਨੇ ਸਾਨੂੰ ਸਿਰਫ ਬਾਇਓਮੈਟ੍ਰਿਕਸ ਨਾਲ ਹੀ ਅੰਦਰ ਵਾੜਿਆ, ਕਿਉਂਕਿ ਮੈਨੂੰ ਲੱਗਦਾ ਕੋਈ ਡਿਲੇ ਸੀਗਾ, ਕੀ ਸੀਗਾ, ਤੇ ਉਹਨੂੰ ਸਪੀਡ ਅਪ ਕਰ ਲਈ ਉਹਨਾਂ ਨੇ. ਕੈਮਰੇ ਲੱਗੇ ਸੀਗੇ, ਸਾਨੂੰ ਇੱਕ ਸਕੁਅਰ 'ਚ ਖੜਾ ਕਰ ਦਿੰਦੇ ਸੀਗੇ ਕਿ ਇੱਥੇ ਖੜ ਜਾਓ, ਤੇ ਕੈਮਰੇ ਦੇਖੋ, ਐਨਕ ਲਾ ਦਿਓ ਆਪਣੀ, ਤੇ ਉਹ ਤੁਹਾਨੂੰ ਜੇ ਗ੍ਰੀਨ ਲਾਈਟ ਆ ਗਈ ਮੀਨਸ ਯੂ ਆਰ ਓਕੇ ਟੂ ਗੋ ਫੋਰਵਰਡ, ਜੇ ਰੈੱਡ ਆ ਗਈ ਤੁਹਾਨੂੰ ਖੜਨਾ ਪੈਣਾ ਉੱਥੇ. ਐਂਡ ਦੈਟ ਵਾਜ਼ ਰਨਿੰਗ ਪ੍ਰੈਟੀ ਫਾਸਟ. ਮੈਂ ਤਾਂ ਖੁਸ਼ ਹਾਂ ਜੀ, ਮੇਰੇ ਵਰਗਾ ਤਾਂ ਨਾ ਜੇਬ 'ਚ ਆਪਣਾ ਉਹ ਪਾਸਪੋਰਟ ਹੀ ਸਾਂਭਦਾ ਰਹਿ ਜਾਂਦਾ, ਕਦੇ ਕਿੱਥੇ ਪਾਇਆ ਸੀ, ਇੱਧਰ ਪਾਇਆ ਸੀ ਕਿ ਪੌਚ 'ਚ ਪਾਇਆ ਸੀ. ਮੇਰੇ ਮੈਡਮ ਦਾ ਕਹਿਣਗੇ ਤੁਸੀਂ ਮੈਨੂੰ ਪਾਸਪੋਰਟ ਫੜਾ ਦਿਓ, ਤੁਸੀਂ ਗਵਾ ਲੈਣੇ. ਮੈਂ ਕਿਹਾ ਚਲ ਠੀਕ ਆ. ਆਈ ਗੈਸ ਦੈਟ ਵਿਲ ਬੀ ਅ ਗ੍ਰੇਟ ਐਡੀਸ਼ਨ. ਜੇ ਇਹ ਕੰਮ ਹੋ ਜਾਂਦਾ ਤਾਂ ਫੈਂਟਾਸਟਿਕ ਥਾਟ ਆ. ਇੱਕ ਲੈਟਰ ਆਫ ਐਕਸੈਪਟੈਂਸ ਦੀ ਆਪਾਂ ਪਿੱਛੇ ਜੇ ਗੱਲਬਾਤ ਕੀਤੀ ਸੀ, ਵਾਹਵਾ ਟਾਈਮ ਹੋ ਗਿਆ, ਜਦੋਂ ਇੰਸਟੀਟਿਊਸ਼ਨ ਦਾ ਚੱਕਰ ਪਿਆ ਸੀਗਾ ਕਿ ਪਤਾ ਨਹੀਂ ਕਿਹੜੇ ਅਪਰੂਵਡ ਇੰਸਟੀਟਿਊਸ਼ਨ ਜਿਹੜੇ ਹੋਣਗੇ ਉਹੀ ਲੈਟਰਸ ਵਗੈਰਾ ਕੁਛ ਵੈਰੀਫਾਈ ਕਰਨਗੇ, ਵੈਲੀਡੇਟ ਕਰਨ, ਕੁਛ ਇੱਦਾਂ ਸੀਗਾ ਨਾ ਚੱਕਰ ਜਿਹਾ. ਤੇ ਉਹਦੇ ਸੰਬੰਧ ਦੇ ਵਿੱਚ ਕੁਛ ਸਰਕਾਰ ਨੇ ਕੀਤਾ ਜੀ, ਉਹਨੂੰ ਵੈਰੀਫਿਕੇਸ਼ਨ ਵਗੈਰਾ ਦਾ ਜਿਹੜਾ ਪ੍ਰੋਸੈਸ ਹੁੰਦਾ. ਜੀ ਡੈਫੀਨਿਟਲੀ. ਸੋ IRCC ਨੇ ਇੱਕ ਟੂਲ ਲਾਂਚ ਕੀਤਾ ਆ ਜਿਹਦੇ ਨਾਲ ਲੈਟਰ ਆਫ ਐਕਸੈਪਟੈਂਸ ਜਿਹੜੀ ਆ ਉਹਨੂੰ ਕ੍ਰਾਸ ਵੈਰੀਫਾਈ ਕੀਤਾ ਜਾਊਗਾ. ਸੋ ਬੇਸਿਕਲੀ ਪਹਿਲਾਂ ਕੀ ਹੋ ਰਿਹਾ ਸੀ, ਜਦੋਂ ਦੇਖੋ ਤੁਸੀਂ ਸਟੱਡੀ ਪਰਮਿਟਸ, ਜਦੋਂ ਪਿੱਛੇ ਫੋਰਜ ਡਾਕੂਮੈਂਟਸ, ਫੇਕ ਡਾਕੂਮੈਂਟਸ ਦੇ ਬੇਸ ਤੇ ਸਟੱਡੀ ਪਰਮਿਟ ਇਸ਼ੂ ਹੋਇਆ, ਜਦੋਂ ਰੀਸੈਂਟਲੀ ਸਾਨੂੰ ਐਜ਼ ਵੀ ਆਲ ਨੋ ਜਿਹੜਾ 700 ਪਲੱਸ ਇੰਡੀਅਨ ਸਟੂਡੈਂਟਸ ਦੀ ਡੈਪੂਟੇਸ਼ਨ ਦਾ ਵੀ ਮੈਟਰ ਸੀਗਾ, that was based on fake letter of acceptance. ਹੁਣ fake letter of acceptance ਦਾ ਜਿਹੜਾ ਹੁਣ aftermath ਇਹ ਨਿਕਲਿਆ ਕਿ ਹੁਣ IRCC ਨੇ ਇਹਨੂੰ mandate ਕਰ ਦਿੱਤਾ ਕਿ every letter of acceptance for the study visa will be cross verified by their inbuilt tool. ਬਾਕੀ ਇਸ ਤੋਂ ਜ਼ਿਆਦਾ ਡਿਟੇਲਸ ਉਹਨਾਂ ਨੇ ਟੂਲ ਬਾਰੇ ਦਿੱਤੀਆਂ ਨਹੀਂ ਹੈ. ਮੇਬੀ ਉਹਨਾਂ ਨੇ ਕੋਈ ਇੰਟਰਨਲ ਕੀ ਹੈ, ਕੋਈ ਟੂਲ they're planning to launch it for the just for the internal work, I would say. That is a very good measure, I would say. ਸ਼ਾਇਦ ਇਹ measure ਪਹਿਲਾਂ implement ਹੋਇਆ ਹੁੰਦਾ ਜਿੰਨਾ basically students ਨੂੰ suffer ਕਰਨਾ ਪਿਆ in the past. And ਇਹਦੇ ਵਿੱਚ ਇਹ ਵੀ ਚੀਜ਼ ਹੈ ਕਿ they do believe ਕਿ international students, they are a huge contribution to social economic growth of the country. So this is just a preventive measure to protect them against such frauds. ਬਿਲਕੁਲ ਸਹੀ ਗੱਲ ਹੈ ਜੀ, ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ $22-23 ਬਿਲੀਅਨ ਦਾ ਬਿਜ਼ਨਸ ਜਿਹੜਾ ਇਹ ਇੰਟਰਨੈਸ਼ਨਲ ਸਟੂਡੈਂਟਸ ਤੋਂ ਹੀ ਕਰਦੇ ਆ. ਤੁਸੀਂ ਵੀ ਪੇ ਕੀਤੇ ਇਹਨਾਂ ਨੂੰ, ਤੁਹਾਡਾ ਵੀ ਯੋਗਦਾਨ ਹੈ ਉਹਦੇ ਵਿੱਚ. $22-23 ਮਿਲੀਅਨ ਤੁਸੀਂ ਹਿੱਸਾ ਮੰਗ ਸਕਦੇ ਹੋ ਸਰਕਾਰ ਕੋਲੋਂ ਕਿ ਮੇਰੇ ਜਿਹੜੇ ਤੁਸੀਂ ਪੈਸੇ ਲਿੱਤੇ ਉਹ ਵਾਪਸ ਕਰੋ. ਇਹਨਾਂ ਨੂੰ ਇਹ ਕਰ ਦੇਣਾ ਚਾਹੀਦਾ ਕਿ ਵੀ ਸਟੂਡੈਂਟ ਤੋਂ 3 ਗੁਣਾ ਫੀਸ ਤੇ ਲੈਂਦੇ ਆ, ਵੀ ਜੇ ਉਹ ਇੰਨੀ ਜਲਦੀ, ਜੇ ਉਹ ਮਤਲਬ ਅਗਲੇ ਆਉਣ ਵਾਲੇ ਕੁਝ ਸਮੇਂ 'ਚ PR ਬਣ ਜਾਂਦਾ, ਮਿਆਦ ਮਿੱਥ ਦੇਣ, ਤੇ ਉਹਦੇ ਪੈਸੇ ਜਿਹੜੇ ਆ ਅਸੀਂ ਵਾਪਸ ਕਰ ਦਿਆਂਗੇ. ਹੁਣ ਫਿਰ ਤੋਂ ਕਿਉਂਕਿ ਉਸ ਤੋਂ ਬਾਅਦ ਉਹਨੇ ਸਾਰੀ ਉਮਰ ਇਹਨਾਂ ਨੂੰ ਕਮਾ ਕੇ ਦੇਣੇ ਸਰਕਾਰ ਨੂੰ. ਜੀ ਬੇਸਿਕਲੀ ਦੇਖਿਆ ਜਾਵੇ ਤਾਂ ਮੈਰਿਜ ਮਾਈ ਬੈਡ, ਜਿਹੜਾ ਇਹ ਕਦੇ ਪੁਆਇੰਟ ਨਾ ਮੈਂ ਵੀ ਇਹ ਸਾਡੇ ਟਾਈਮ ਤੇ ਵੀ ਅੱਜ ਤੋਂ 10-12 ਸਾਲ ਪਹਿਲਾਂ ਸਟੂਡੈਂਟਸ ਨੇ ਕਦੇ ਰੱਖਿਆ ਸੀ. one of the MP, if I can recall the name, Mr. Jagmeet Singh. So we were given an answer pretty much ki bhi kyunki your parents, they don't pay taxes.
So ਜੀ directly, indirectly, ਤੁਸੀਂ ਤੁਹਾਡੀ ਕੋਈ tax contribution ਨਹੀਂ ਹੈ country ਨੂੰ. So that's why they're asked to pay like their international student fees like thrice. So which ਓਕੇ is very much justified, and I think, chalo, anyways, it's just 2 years, yeah, 3 years, and probably the only sad part is that most of the international graduates sometimes any fees pay ਕਰਨ ਤੋਂ ਬਾਅਦ ਵੀ ਜਿਹੜੀਆਂ ਉਹਨਾਂ ਨੂੰ jobs ਆ ਉਹਨੀਆਂ highly paying ਨਹੀਂ ਮਿਲਦੀਆਂ, because 2 years undergrad, 2 years secondary school does not contribute much to your resume. ਤੁਸੀਂ ਕੋਈ you're not considered very skilled in the industry. Maybe ਉਹੀ ਜੇ 2 ਸਾਲ ਦੀ ਬਜਾਏ ਤੁਸੀਂ 4 ਸਾਲ ਦੀ ਡਿਗਰੀ ਕੀਤੀ ਹੈ, ਤੁਹਾਡੇ ਵਾਸਤੇ PR ਲੈਣੀ ਵੀ ਆਸਾਨ ਹੈ, and plus ਜਿਹੜੀ ਤੁਹਾਡੀ ਇੰਨੀ hassle ਰਹਿੰਦੀ ਆ on your work permit to get the PR permanent residency, that will be very less as well, right? ਕਿਉਂਕਿ ਤੁਹਾਡੇ ਅੱਛੇ high points ਹੋਣਗੇ under express entry. ਅੱਛਾ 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 ਤੇ ਚਲੋ ਵਧੀਆ ਜੀ, ਜੋ ਸਰਕਾਰ ਤੇ ਲੋਕਾਂ ਨੂੰ ਚੰਗਾ ਲੱਗੇ ਅਸੀਂ ਵੀ ਉਹਦੇ ਨਾਲ ਹੀ ਤੁਰਾਂਗੇ। ਤੇ ਤੁਹਾਡੇ OLG ਡਰਾ ਦਾ ਕੀ ਬਣੇਗਾ ਤੁਹਾਡਾ ਹੁੰਦਾ, ਸੌਰੀ OLG ਕਹਿ ਗਿਆ ਮੈਂ, ਜਿਹੜੇ ਸਟੂਡੈਂਟਸ ਦੇ ਜਿਹੜੇ ਇਮੀਗ੍ਰੇਸ਼ਨ ਦੇ ਡਰਾ ਕੱਢਦੇ ਆ ਇਹ ਸਟੂਡੈਂਟਸ ਵੀ ਕਹਿਣਾ ਠੀਕ ਨਹੀਂ ਸੀਗਾ, ਕੀ ਕਹਿੰਦੇ ਆ ਜੀ ਤੁਹਾਡੇ 2-3 ਡਰਾ ਹਰ ਮਹੀਨੇ ਹੁੰਦੇ ਜਿਹੜੇ ਤੁਹਾਡੇ? ਐਕਸਪ੍ਰੈਸ ਐਂਟਰੀ ਦਾ ਕੋਈ ਵੀ ਡਰਾ ਇਸ ਮੰਥ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ ਗਿਆ, and I think IRCC, everybody is complaining. I was looking into my Twitter account, and I was looking into so many tweets that were negative, where they were asking कि we are so frustrated कि November ਦੇ ਵਿੱਚ ਕੋਈ ਵੀ draw ਨਹੀਂ ਆਇਆ। ਜਿਹੜਾ last draw ਦੇਖਿਆ ਗਿਆ ਉਹਦਾ healthcare draw ਸੀਗਾ, that was for October 26 for healthcare occupation, and 431 was the draw, was the score of the lowest CRS candidate, but ਉਸ ਤੋਂ ਬਾਅਦ ਕੋਈ ਵੀ draw ਹਾਲੇ ਤੱਕ ਅਨਾਉਂਸ ਨਹੀਂ ਕੀਤਾ ਗਿਆ, and the good part, ਦੇਖੋ ਇਸ ਚੀਜ਼ ਦੇ ਅਸਰ ਤਾਂ ਹੈ ਕਿਉਂਕਿ anybody who is on the verge of losing status, anybody who is on the verge of ਜਿਨ੍ਹਾਂ ਦੀ work permit ਦੀ ਵੈਲਿਡਿਟੀ ਵੀ 6 ਮਹੀਨਿਆਂ ਦੀ ਰਹਿ ਚੁੱਕੀ ਹੈ, ਉਹਨਾਂ ਵਾਸਤੇ ਕਾਫੀ ਇੱਕ ਬਿਗ ਕੁਐਸਚਨ ਹੈਗਾ ਆ। ਓਕੇ, ਫੈਂਟਾਸਟਿਕ, ਵਧੀਆ ਜੀ। ਤੇ ਇੱਕ ਮੇਰੇ ਕੋਲ ਇਨਫੋਰਮੇਸ਼ਨ ਹੋਰ ਵੀ ਹੈਗੀ ਆ ਕਿ ਜਿਹੜਾ ਇੱਕ ਰੂਰਲ ਰੈਨੂਅਲ ਸਟਰੀਮ ਬਾਰੇ ਮੈਨੂੰ ਪਤਾ ਲੱਗਿਆ, ਤੇ ਉਹ ਕਿਸੇ ਖਾਸ ਪ੍ਰੋਵਿੰਸਾਂ ਦੇ ਵਿੱਚ ਹੀ ਹੈ ਕਿ ਹਰ ਇੱਕ ਚੀਜ਼ ਹੈ ਜੀ, ਕੁਝ ਉਹਦੇ ਬਾਰੇ ਸਿੱਟੋ ਲਾਈਟ। ਜੀ ਡੈਫੀਨੇਟਲੀ। ਸੋ ਮਿਸਟਰ Paul Cheema, ਦੇਖੋ ਹਰ ਇੱਕ ਜਿਹੜੀ ਪ੍ਰੋਵਿੰਸ ਹੈ, ਲੈਟ ਇਟ ਬੀ Ontario, let it be Saskatchewan, Manitoba, Alberta, or we talk about Ontario as well, ਹਰ ਇੱਕ province ਦੇ ਵਿੱਚ ਇੱਕ certain areas ਹੈਗੇ ਨੇ ਜਿਨ੍ਹਾਂ ਨੂੰ designated rural communities ਦੀ ਮਾਨਤਾ ਮਿਲੀ ਹੋਈ ਹੈ ਗਵਰਨਮੈਂਟ ਵੱਲੋਂ। So for instance, Ontario ਦੇ ਵਿੱਚ Sault Ste. Marie, Thunder Bay, North Bay, and so ਇਹ main areas ਹੈਗੇ ਨੇ, Sudbury. So ਇਹ areas ਦੇ ਵਿੱਚ if you are able to get a job offer and living in the community and being endorsed by the community, you can directly get your permanent residency. ਹੁਣ ਕਾਫੀ international students ਜਿਹੜੇ ਨੇ ਉਹ move ਨਹੀਂ ਕਰਨਾ ਚਾਹੁੰਦੇ ਦੂਸਰੀਆਂ provinces, given ਉਹਨਾਂ ਨੇ ਆਪਣੀ ਇੰਨੇ ਲਾਈਫ ਦੇ ਸਾਲ ਜਿਹੜੇ ਨੇ ਉਹ ਇੱਕੋ province ਨੂੰ ਦਿੱਤੇ ਨੇ। ਸੋ ਉਹਨਾਂ ਵਾਸਤੇ ਗੋਲਡਨ ਓਪਰਚੁਨਿਟੀ ਹੋ ਸਕਦੀ ਹੈ ਕਿ ਉਹ ਆਪ ਪ੍ਰੋਵਿੰਸ ਨੂੰ ਛੱਡਣ ਦੀ ਬਜਾਏ ਉਸੇ ਪ੍ਰੋਵਿੰਸ 'ਚ ਰਹਿ ਕੇ ਬਟ ਥੋੜਾ ਆਊਟਵਰਡ ਰੂਰਲ ਕਮਿਊਨਿਟੀ ਦੇ ਵਿੱਚ ਮੂਵ ਕਰਕੇ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਫਾਈਲ ਕਰ ਸਕਦੇ ਆ ਅੰਡਰ ਦਿਸ ਪਾਰਟਿਕੂਲਰ ਕੈਟੇਗਰੀ। ਜੀ ਵੈਰੀ ਨਾਈਸ। ਸਿਮਿਲਰਲੀ ਜਿਹੜਾ ਤੁਸੀਂ ਰੂਰਲ ਰਿਨਿਊਅਲ ਸਟਰੀਮ ਦੀ ਗੱਲ ਕੀਤੀ ਆ, RNIP ਨੂੰ ਦਾ ਹੀ ਦੂਸਰਾ ਨਾਮ ਜਿਹੜਾ ਆ ਉਹ ਐਲਬਰਟਾ ਰੂਰਲ ਰਿਨਿਊਅਲ ਸਟਰੀਮ ਹੈਗਾ ਆ। ਉਹ ਪਾਰਟਿਕੂਲਰਲੀ ਐਲਬਰਟਾ ਦੇ ਵਿੱਚ ਹੀ ਇਟਸ ਕਾਲਡ ਰੂਰਲ ਰਿਨਿਊਅਲ। ਉਸ ਤੋਂ ਇਲਾਵਾ ਕਿਸੇ ਵੀ ਪ੍ਰੋਵਿੰਸ ਦੀ ਇਸ ਕੈਟੇਗਰੀ ਦਾ ਨਾਮ ਹੈਗਾ RNIP, ਰੂਰਲ ਨਰਦਰਨ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ। ਸੋ ਜਿਵੇਂ ਤੁਸੀਂ ਕਿੱਦਾਂ ਯਾਦ ਕਰ ਲੈਂਦੇ ਹੋ, ਮੇਰਾ ਤਾਂ ਦਿਮਾਗ ਘੁੰਮਣਾ ਸ਼ੁਰੂ ਹੋ ਜਾਂਦਾ ਜਦੋਂ ਤੁਸੀਂ ਗੱਲ ਕਰਦੇ ਰੂਰਲ ਨਰਦਰਨ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ। Immigration pilot program. RNIP. Oh my goodness, too long. RNIP. Keep it short. Hardly ਸੌਖਾ ਜੀ ਮੈਨੂੰ ਤਾਂ ਦਿਮਾਗ ਜਿਹੜਾ ਨਾ
ओवरहीट होया प्रोसैसर मेरा सुनदे सारे। जी, सो अल्बर्टा ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੈ ਇਟਸ ਕਾਲਡ ਰੂਰਲ ਰਿਨਿਊਅਲ ਸਟ੍ਰੀਮ ਡੈਫੀਨਿਟਲੀ ਥੋੜਾ ਜਿਹਾ ਕ੍ਰਾਈਟੇਰੀਆ ਇਹਦਾ ਬਾਕੀਆਂ ਨਾਲੋਂ it could be like few points that are different from the RNIP program. So there are few towns that are designated a towns ਦੀ list ਜਿਹੜੀ ਆ ਤੁਹਾਨੂੰ ਅਲਬਰਟਾ ਦੀ official website ਤੇ ਮਿਲ ਜਾਏਗੀ and ਕੁਝ towns ਦੇ ਨਾਮ ਅਗਰ mention ਕਰਨੇ ਹੋਣ town of Edson, town of Whitecoat, town of Drayton Valley, then Innisfail. So ਉਹਦੇ ਵਿੱਚ ਵੀ ਇੱਕ ਇਹ ਬਹੁਤ ਅੱਛਾ ਬੈਨੀਫਿਟ ਹੈ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਵੀ ਕੀ ਜਿਹੜੇ ਆਊਟਸਾਈਡਰਸ ਵੀ ਹੈਗੇ ਨੇ ਉਹਨਾਂ ਵਾਸਤੇ ਗੋਲਡਨ ਓਪਰਚੁਨਿਟੀ ਹੋ ਸਕਦੀ ਹੈ ਕਿਉਂਕਿ ਉੱਥੇ ਜਿਹੜੇ ਇੰਪਲੋਇਰਸ ਨੇ ਉਹਨਾਂ ਨੂੰ ਇੰਪਲੋਈਜ਼ ਇੰਨੇ ਈਜ਼ੀਲੀ ਨਹੀਂ ਮਿਲ ਜਾਵੇ। ਸੋ ਜਿਵੇਂ ਹੁਣ ਤੁਸੀਂ ਦੇਖੋ ਅਗਰ ਉਹੀ ਜੌਬ ਤੁਸੀਂ GTA ਲੱਭਣੀ ਹੋਵੇ ਤੁਹਾਡੇ ਵਾਸਤੇ ਸ਼ਾਇਦ ਟਫ ਹੋ ਸਕਦੀ ਆ ਪਰ ਉੱਥੇ ਹੀ ਤੁਹਾਨੂੰ ਜੌਬ ਲੈਣ ਦਾ ਹੀ ਬੈਨੀਫਿਟ ਰਹੇਗਾ। ਅਗਰ 1 ਸਾਲ ਜੌਬ ਕਰਨ ਤੋਂ ਬਾਅਦ ਤੁਹਾਡਾ ਇੰਪਲੋਇਰ ਤੁਹਾਨੂੰ ਇੰਡੋਰਸਮੈਂਟ ਪ੍ਰੋਵਾਈਡ ਕਰ ਦਿੰਦਾ, ਕਮਿਊਨਿਟੀ ਸਪੋਰਟ ਲੈਟਰ ਪ੍ਰੋਵਾਈਡ ਕਰ ਦਿੰਦਾ, then basically you can apply for your nomination Alberta the ਜਿਹੜੀ Alberta Advantage Immigration Program ਦੇ ਅੰਡਰ you will be directly nominated ਔਰ ਉਹ nomination ਤੋਂ ਬਾਅਦ ਤੁਹਾਡੀ direct permanent residency ਹੋ ਜਾਏਗੀ ਜਿਹੜਾ ਕਿ unlikely express entry ਦਾ score given ਜਿਹੜਾ score ਹੈ Alberta express entry ਦੇ ਵਿੱਚ that is like super high ਉਹਦੇ comparatively this is a very easy way to gain experience and get your permanent residency और language और band score भी बहुत lenient हैगा ਜਿਹੜੀ tier 0 1 2 3 category है ਉਹਦੇ band score ਦੀ requirement ਸਿਰਫ Canadian language benchmark 4 in each of the language skill meaning reading writing listening and speaking ਦੇ ਵਿੱਚ 4 ਤੁਹਾਡਾ score like CLB 4 will work but ਉਹੀ ਅਗਰ ਤੁਸੀਂ my bad मैं ਤੁਹਾਨੂੰ ਉਲਟਾ ਕਹਿ ਗਈ ਆ so tier 0 1 2 3 ਜਿਹੜੀ ਆ ਕਿ that is considered as high skill ਉਹਦੇ ਵਿੱਚ CLB 5 in each language skill tier 4 and 5 ਦੇ ਵਿੱਚ CLB 4 in each language skill so it is very easy program ਜਿਹੜੀ 4 and 5 band requirement ਆ I think it's very easy very lenient ਔਰ 1 ਸਾਲ ਦਾ ਤੁਹਾਨੂੰ ਸਿਰਫ ਇੱਕ work experience ਚਾਹੀਦਾ ਹੈ ਇਸ particular category ਦੇ ਵਿੱਚ ਆਪਣੀ application ਲਗਾਉਣ ਵਾਸਤੇ। ਮੈਂ ਫਿਰ ਵੀ ਕਹੂੰਗਾ ਜੀ ਜਿਹਨੂੰ ਡਿਟੇਲ 'ਚ ਜਾਣਕਾਰੀ ਚਾਹੀਦੀ ਹੈ ਇਹਨਾਂ ਨੂੰ ਕਾਲ ਕਰ ਲੈਣ ਗੁਰਲੀਨ ਜੀ ਨੂੰ 647 465 8894 ਤੇ 6474658894 ਜੇ ਫੋਨ ਨਾ ਚੱਕਣ ਤੇ ਇਹਨਾਂ ਨੂੰ ਮੈਸੇਜ ਜ਼ਰੂਰ ਛੱਡ ਦਿਓ। ਅੱਜ ਕੱਲ੍ਹ ਟੈਕਸਟ ਮੈਸੇਜ ਦਾ ਬੜਾ ਸੌਖਾ ਜਿਹਾ ਕੰਮ ਹੋ ਗਿਆ 4-5 ਮੈਸੇजेस ਤਾਂ ਹੁਣ ਵਿੱਚ ਆ ਚੁੱਕੇ ਨੇ ਆਪਣੀ ਡਿਊਰਿੰਗ ਦਿਸ ਬ੍ਰੌਡਕਾਸਟ ਐਜ਼ ਵੈਲ so don't worry I always make sure ਕਿ ਮੈਨੂੰ ਜੋ ਵੀ ਕਾਲਸ ਆਈਆਂ ਨੇ ਮੈਂ ਰਿਵਰਟ ਕਰਦੀ ਹਾਂ whenever I get a chance Fantastic, that is awesome. ਸੋ ਇਹ ਸਾਨੂੰ ਦੱਸਦਾ ਕਿ ਸਾਡਾ ਪ੍ਰੋਗਰਾਮ ਵਾਕਈ ਜਿਹੜਾ ਪਪੂਲਰ ਹੋ ਰਿਹਾ ਤੇ ਪਾਵਰਫੁਲ ਹੋ ਰਿਹਾ ਤੇ ਤੁਸੀਂ ਜਿਹੜੇ ਇੱਕ ਬੜੇ ਵਧੀਆ ਸਪੀਕਰ ਹੋ ਆਪਣੇ ਬਿਜ਼ਨਸ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਤੁਹਾਨੂੰ। ਮੈਨੂੰ ਇੱਕ ਦੱਸੋ ਕਿ ਜਿਹੜਾ ਅੱਜ ਕੱਲ੍ਹ ਰੌਲਾ ਪਿਆ ਕਿ ਐਵਰੀਬੋਡੀ ਇਜ਼ ਵੈਲਕਮ ਕੋਈ ਕਹਿ ਰਿਹਾ ਕਿ ਜੀ ਕੋਈ ਪਾਇਲਟ ਨਹੀਂ ਕੋਈ ਪਤਾ ਨਹੀਂ ਕੋਈ ਸੌਰੀ ਮੈਨੂੰ ਅੱਖਰ ਮੈਨੂੰ ਹੈ ਨਹੀਂ ਪਰ ਪਿੱਛੇ ਜੇ ਲਗਾਤਾਰ ਸੁਣ ਰਹੇ ਕਿ ਜਿਹੜੇ ਬੰਦਿਆਂ ਨੂੰ US ਨੇ ਕਹਿੰਦੇ ਰਿਫਿਊਜੀ ਸਟੇਟਸ ਨਹੀਂ ਦਿੱਤਾ ਅਸੀਂ ਦਿਆਂਗੇ ਉਹਨਾਂ ਨੂੰ ਸਟੇਟਸ ਇਜ਼ ਦੈਟ ਟਰੂ ਔਰ ਇਹ ਇੱਦਾਂ ਦੀਆਂ ਪੁਰਾਣੀਆਂ ਖਬਰਾਂ ਮੁੜ ਕੇ ਘੁੰਮੀ ਜਾਂਦੀਆਂ ਸਪੈਕੂਲੇਸ਼ਨਸ ਹੀ ਹੈਗੀਆਂ। ਹਾਂਜੀ ਦੇਖੋ ਸਪੈਕੂਲੇਸ਼ਨ ਤਾਂ ਨਹੀਂ I would say because ਜੇ ਹੁਣ ਤੁਸੀਂ ਕਰੰਟ ਇਮੀਗ੍ਰੇਸ਼ਨ ਦੇ ਟਾਰਗੇਟਸ ਦੇਖੋ they are way too high. Secondly you know ਹੁਣ recently I was looking into IRCC's updates you won't believe ਹੁਣ ਜਿਹੜੇ you know there are 900 Afghans who are recently brought to the country as permanent residents probably as refugees so ਇਸੇ ਤਰ੍ਹਾਂ ਮਤਲਬ ਅਲੱਗ-ਅਲੱਗ ethnicities ਨੂੰ they are given an opportunity just like Ukraine ਤੋਂ directly ਤੁਸੀਂ ਆਪਣਾ work permit ਲੈ ਸਕਦੇ ਹੋ because it's a war torn country at the moment and Canada is supporting Ukraine so ਇਸੇ ਤਰ੍ਹਾਂ ਅਲੱਗ-ਅਲੱਗ programs ਹੈਗੇ ਨੇ ਅਲੱਗ-ਅਲੱਗ countries ਦੇ ਨਾਲ ਜੋ ਵੀ Canadian government ਦੀ you know policy ਹੈਗੀ ਉਹਦੇ ਹਿਸਾਬ ਦੇ ਨਾਲ you know ਉੱਥੋਂ ਦੇ national ਉੱਥੋਂ ਦੇ ਜਿਹੜੇ ਵਸਨੀਕ ਨੇ localers ਨੇ ਉਹਨਾਂ ਨੂੰ ਉਸੇ ਹਿਸਾਬ ਨਾਲ ਇੱਕ privilege ਹੈਗਾ just like Afghans, Syrians and Ukrainians as well ਹਾਂਜੀ definitely ਹੁਣ ਜਿਹੜੀ ਤੁਸੀਂ ਗੱਲ ਕਹੀ versus US right ਤੇ US ਦੇ ਵਿੱਚ ਇਹ ਹੈਗਾ ਕਿ US is very tough with the immigration policies ਕਈ ਵਾਰੀ 10-10 ਸਾਲ ਤੁਹਾਡੇ ਐਜ਼ ਐਨ H1B ਹੋਲਡਰ ਹੀ ਨਿਕਲ ਜਾਂਦੇ ਨੇ ਯੂ ਆਰ ਨਾਟ ਬੀਇੰਗ ਇਸ਼ੂਡ ਗ੍ਰੀਨ ਕਾਰਡ ਸੋ ਇਹ ਸਾਰੇ ਪੁਆਇੰਟਸ ਨੂੰ ਦੇਖਦਿਆਂ ਹੋਇਆਂ anybody can
figure it out in no time कि भी in Canada ਦੀ immigration policy strict है या US ਦੀ। ਔਰ ਦੂਸਰੀ ਗੱਲ ਜਿਵੇਂ ਆਪਾਂ ਸ਼ਾਇਦ ਮੇਰੇ ਖਿਆਲ ਪਿਛਲੇ 6 ਮਹੀਨੇ ਪਹਿਲਾਂ ਅਸੀਂ ਇੱਕ ਪੋਡਕਾਸਟ ਦੇ ਵਿੱਚ ਤੁਹਾਡੀ ਔਰ ਮੇਰੀ ਡਿਸਕਸ਼ਨ ਵੀ ਹੋਈ ਸੀ ਰਿਗਾਰਡਿੰਗ ਰੌਕਸਮ ਬਾਰਡਰ ਜਿੱਥੋਂ US officials they are actually sending like ਉਹਨਾਂ ਦੇ ਉੱਥੋਂ ਦੇ local mayors and everybody and their local officials they are trying to send people to Roxham border ਕਿਉਂਕਿ Roxham border is an illegal port of entry and ਜਿਹਦਾ ਕਰਕੇ ਉਹਨਾਂ ਨੂੰ ਇੱਕ third safe country agreement ਦਾ waiver ਮਿਲ ਜਾਂਦਾ ਹੈ and they are able to directly file their refugee claim at the port of entry so ਅਗਰ ਦੇਖੋ ਹਰੇਕ ਜਿਹੜਾ law ਬਣਦਾ ਉਹਦਾ ਸ਼ਾਇਦ ਕਿਤੇ ਨਾ ਕਿਤੇ ਕੋਈ ਲੂਪ ਵੀ ਹੁੰਦਾ ਜਿਹਦਾ safe third country agreement ਦੇ ਹਿਸਾਬ ਨਾਲ ਅਗਰ ਕੋਈ refugee claimant US ਦੇ ਵਿੱਚ ਪਹਿਲਾਂ ਆਇਆ ਹੈ ਤੇ ਉਹ they can only seek asylum in US but ਅਗਰ ਤਾਂ ਤੁਸੀਂ ਉਹਦੇ ਵਿੱਚ given ਇੱਕ condition ਆ ਕਿ ਅਗਰ port of entry ਤੋਂ ਤੁਸੀਂ ਅੰਦਰ ਆਉਣ ਦੀ ਕੋਸ਼ਿਸ਼ ਕਰਦੇ ਹੋ port of entry ਦਾ ਮਤਲਬ ਤਾਂ ਇਹ ਹੋ ਗਿਆ ਜਿਹੜੇ official borders ਨੇ just like Niagara ਹੋ ਗਿਆ Rainbow Bridge ਬਾਰੇ ਵੀ I have a I wanted to specify something but later so ਕਹਿਣ ਦਾ ਮਤਲਬ ਇਹ ਹੈਗਾ ਕਿ ਉਹਦਾ indirectly or directly they're just dumping people in Canada it was back in news like ਮੇਰੇ ਖਿਆਲ few months ago ਹੁੰਦਾ ਉਹ ਰੌਲਾ ਜਿਹੜਾ ਹੈ ਉਹ ਕਾਫੀ ਹੱਦ ਤੱਕ ਜਿਹੜਾ ਹੈਗਾ it's being tackled ਦੂਸਰੀ ਗੱਲ ਜਿਹੜੀ Rainbow Bridge ਆ I'm not too sure but there was an explosion ਮੈਂ ਦੇਖ ਰਹੀ ਸੀ CTV news ਦੀ my bad CNN news the footage ਉਹਨਾਂ ਨੇ ਜਿਹੜੀਆਂ they have done it ਮਤਲਬ ਕਿ ਉਹਨਾਂ ਨੇ it's been shown ਤੇ ਉਹਦੇ ਵਿੱਚ ਕੀ ਸੀਗਾ ਕਿ basically there was a husband and wife who were driving from Canada to States if I'm not wrong sorry I did not look into the insights but ਕਿਉਂਕਿ there was an explosion ਜਿਹੜੀ ਉਹ ਕਾਰ ਸੀ I think the driver was over speeding and ਉਹਦੇ ਕਾਰਨ ਕੀ ਹੋਇਆ ਕਿ ਉਹ ਕਾਰ ਨੂੰ ਅੱਗ ਲੱਗ ਗਈ ਜਦੋਂ ਬਾਰਡਰ ਤੇ ਪਹੁੰਚੇ like by the time they were at the port of entry like ਉੱਥੇ ਪਹੁੰਚੇ ਕਿਉਂਕਿ they were not able to control the speed ਤੇ ਮੇਰੇ ਖਿਆਲ ਉਸ ਟਾਈਮ ਤੇ ਉਹ ਕਾਰ ਦੇ ਵਿੱਚ ਐਕਸਪਲੋਜਨ ਹੋਇਆ ਜਿਹਦਾ ਕਰਕੇ ਪੀਸ ਬ੍ਰਿਜ ਜਿਹੜਾ ਹੈ ਪਿਛਲੇ if I'm not wrong 24 hours ਤੋਂ ਬੰਦ ਹੈਗਾ ਜੀ ਉਹ ਖੁੱਲ ਗਿਆ ਜੀ ਬਾਰਡਰ ਉਹਦੀ ਲੇਟੈਸਟ ਆ ਗਈ ਹੈ ਜੀ ਦੇ ਓਪਨ ਇਟ ਅਪ ਤੇ everything is good ਉਹ ਕਿਉਂਕਿ ਕਹਿੰਦੇ I did check the news updates like ਮੇਰੇ ਖਿਆਲ ਨਾਲ ਇਹ last update ਮੈਂ ਜਿਹੜੀ ਚੈੱਕ ਕੀਤੀ ਹੋਵੇਗੀ a few hours ago but that's a good news if it's open I did something did cross my eyes ਕਿ ਜਿਹੜਾ ਰੇਨਬੋ ਬ੍ਰਿਜ ਹੈਗਾ ਉਹ ਓਪਨ ਹੋ ਗਿਆ ਜੀ ਉਹ ਓਪਨ ਹੋਇਆ ਕੋਈ ਮਤਲਬ ਉਹਦੀ ਨਿਊਜ਼ ਮੇਰੇ ਸਾਹਮਣੇ ਹੈ ਜੀ it says rainbow bridge reopens so everything is good ਜੀ all fine ਠੀਕ ਹੈ right ਤੇ ਮੈਨੂੰ ਕਈ ਵਾਰੀ ਲੱਗਦਾ ਕਿ ਸਰਕਾਰ ਦੀ ਜਿਹੜੀ ਹਰ ਇੱਕ ਪੋਸਟ ਹੈ ਤੁਸੀਂ ਤਾਂ ਨਹੀਂ ਕਮੈਂਟ ਕਰ ਸਕਦੇ ਮੈਂ ਤੇ ਕਰ ਸਕਦਾ ਨਾ ਜੀ ਐਜ਼ ਐਨ ਐਂਕਰ ਕਿ ਇਹ ਨਾ ਬੜੀ ਡਬਲ ਫੇਸਡ ਹੈਗੀ ਆ ਇੱਥੇ ਤਾਂ ਕਈਆਂ ਨੂੰ ਇਹ ਗੋਡੇ ਰਗੜਾ ਦਿੰਦੀ ਹੈ ਵੀਜ਼ਾ ਦੇਣ ਵਾਸਤੇ ਤੇ ਕਿੱਥੇ ਇਹ ਕਈਆਂ ਦੇ ਤਰਲੇ ਲੈਂਦੀ ਹੈ ਕਿ ਭਈ ਸਾਡੇ ਦੇਸ਼ 'ਚ ਆ ਜਾਓ ਉਹ ਇੱਕ ਵਿਚਾਰਾ ਬੰਦਾ ਇਜਿਪਟ ਕਹਿੰਦੇ ਉਹਨੇ ਪਤਾ ਨਹੀਂ ਭੇਜਦਾ ਕਿ ਨਹੀਂ ਭੇਜਿਆ ਡੈਥ ਸੈਂਟੈਂਸ ਉਹਦੇ ਤੇ ਹੈਗੀ ਆ ਇਜਿਪਟ 'ਚ ਕਹਿੰਦੇ ਉਹ ਜਾਨ ਤੋਂ ਗੁਰੇਜ਼ ਕਰਦਾ ਉਹਨੂੰ ਇਹ ਕਹਿੰਦੇ ਨਹੀਂ ਤੂੰ ਜਾ ਵਾਪਸ ਜਾ ਕੇ ਫਾਂਸੀ ਗਲੇ ਲਾਲਾ ਆਪਣੇ ਤੇ ਲਟਕ ਜਾ ਉਹਦੀ ਇਹਨਾਂ ਨੇ ਵੀਜ਼ਾ ਕੈਂਸਲ ਰਿਫਿਊਜ਼ ਕਰ ਦਿੱਤਾ ਜਦ ਕਿ ਉਹਦੀ ਜਨਾਨੀ ਇੱਥੇ ਰਹਿੰਦੀ ਆ ਉਹਦੇ ਬੱਚੇ ਪਤਾ ਨਹੀਂ ਇੱਥੇ ਰਹਿੰਦੇ ਆ ਐਂਡ ਹੀ ਇਜ਼ ਸੋ ਡਿਸਟਰੌਟ ਓਵਰ ਦਿਸ ਦੂਸਰੇ ਪਾਸੇ ਇਹ ਕਿੱਦਾਂ ਮਤਲਬ ਕਰੀ ਜਾਂਦੇ ਆ ਆਈ ਰੀਅਲੀ ਡੋ ਨਾਟ ਅੰਡਰਸਟੈਂਡ ਕਿ ਇਹ ਜਿਹੜਾ ਮਿਨਿਸਟਰੀ ਹੈਗੀ ਹੈ ਜਾਂ ਸਾਡੇ ਲੀਡਰਸ ਹੈਗੇ ਆ ਇਹ ਇੱਕ ਪਾਲਿਸੀ ਰੱਖ ਕੇ ਕਿਉਂ ਨਹੀਂ ਚੱਲ ਸਕਦੇ ਐਨੀਵੇਜ਼ I will take a quick break for a minute and we'll come back. You are staying with us till then? I'm so apologies. I do have some last minute meetings before I leave for the day. Well, thank you so much for giving me time and opportunity to share the updates and looking forward to be the part of this broadcast next Friday. Thank you so much, Mr. Paul Cheema. Thank you very much. बहुत शुक्रिया ਅਸੀਂ ਸਾਰੇ PC ਟੀਮ ਦੀ ਸਾਰੀ ਟੀਮ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੀ ਹੈ ਜੀ ਤੁਸੀਂ ਸਾਡੇ ਚਾਹੁੰਦੇ ਹੋ I know it's not easy but thanks for being a great contributor to this broadcast. Thank you ji. Thank you so much, Mr. Paul Cheema. ਇਹ ਸੀਗੇ ਗੁਰਲੀਨ ਔਜਲਾ ਜੀ for ਇਮੀਗ੍ਰੇਸ਼ਨ ਤੋਂ ਫੋਨ ਨੰਬਰ 647465
8894। ਅਸੀਂ ਕੁਇਕਲੀ ਦੱਸ ਦਈਏ ਕਿ ਸਾਡੇ ਜਿਹੜੇ ਬਾਕੀ ਸਪਾਂਸਰ ਨੂੰ ਤੁਸੀਂ ਬਿਜ਼ਨਸ ਦਿਆ ਕਰੋ। ਸਰਬਜੀਤ ਲੁੱਦੜ, ਉਹਨਾਂ ਦਾ ਫ਼ੋਨ ਨੰਬਰ 416 879 3039। ਅੰਮ੍ਰਿਤਪਾਲ ਸੁਰਾ, ਬ੍ਰਿਟਿਸ਼ ਕੋਲੰਬੀਆ, ਐਬਟਸਫੋਰਡ ਸ਼ਹਿਰ, ਉੱਥੋਂ ਰੀਮੈਕਸ ਦੇ ਰੀਅਲਟਰ ਨੇ 7789991531। ਅਕਬਰ ਵਾਰੀ ਸਾਹਿਬ ਕੈਨੇਡੀਅਨ ਟਰੱਕਿੰਗ ਸੇਫਟੀ ਦੇ ਨਾਲ ਸੰਬੰਧ ਰੱਖਦੇ ਆ 4163719849। ਪੌਲ ਚੀਮਾ ਆਪ ਜੀ ਦੀ ਸੇਵਾ 'ਚ ਹਾਜ਼ਰ ਹੈ ਜੀ। ਜੇ ਤੁਸੀਂ ਬਾਏ ਸੈਲ ਇਨਵੈਸਟ ਕਰਨੀ ਹੈ, ਮਲਟੀ ਰੈਜ਼ੀਡੈਂਸ਼ੀਅਲ ਪ੍ਰੋਪਰਟੀਜ਼ ਬਾਏ ਕਰਨੀ ਹੈ, ਯੂ ਕੈਨ ਆਲਵੇਜ਼ ਟਾਕ ਟੂ ਮੀ। ਅਸੀਂ ਤੁਹਾਨੂੰ ਪੂਰਾ ਐਨਾਲਿਸਿਸ ਕਰਕੇ ਉਹਦੇ ਬਾਰੇ ਜਿਹੜੇ ਉਹਦੇ ਪੋਜ਼ੀਟਿਵ ਤੇ ਨੈਗੇਟਿਵ ਤੁਹਾਡੇ ਨਾਲ ਅਸੀਂ ਡਿਸਕਸ ਕਰਾਂਗੇ ਤੇ ਤੁਹਾਨੂੰ ਇੱਕ ਸਹੀ ਫੈਸਲਾ ਲੈਣ ਦੇ ਵਿੱਚ ਤੁਹਾਡੀ ਮਦਦ ਕਰਾਂਗੇ। 6473332273 6474240358। ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਉਹਨੇ ਵਾਪਸ ਆਉਣਾ, ਜਾਇਓ ਨਾ ਕਿਧਰੇ। Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Cheema, broker with Prime Properties. My phone number to call is 647-424-0358. Call me now and get moving. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894 or reach me out at 639-998-1992. Are you thinking of a career change or adding another one to your portfolio? Well, you are thinking right. Call Sarabjit Luddad at 416-879-3039 from Beyond Care Insurance Solutions. She also deals in life, long-term travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. ਅਵੰਚਿਆ ਬੜਾ ਖੁਸ਼ ਤੁਰਿਆ ਹੋਣਾ ਕਿ ਲਾਟਰੀ ਲੂਟਰੀ ਲੱਗ ਗਈ ਤੇਰੀ। ਕਾਸ਼ ਇਦਾਂ ਹੀ ਹੁੰਦਾ, ਲਾਟਰੀ ਲੱਗਦੀ। ਵੈਸੇ ਗੱਲ ਤੇ ਲਾਟਰੀ ਵਰਗੀ ਹੈ। ਮੈਂ ਆਪਣੀ ਲਾਈਫ ਦਾ ਬੀਮਾ ਕਰਵਾ ਕੇ ਆਇਆ ਤੇ ਜੇ ਮੈਨੂੰ ਕੁਝ ਹੋ ਗਿਆ ਤੇ ਮੇਰੇ ਪਰਿਵਾਰ ਨੂੰ ਮੇਰੇ ਮਗਰੋਂ ਕੋਈ $1 ਮਿਲੀਅਨ ਮਿਲ ਜਾਊਗਾ। ਉਹ ਅੱਛਾ, ਇਹ ਕਿੱਦਾਂ? ਉਹ ਜੇ ਤੈਨੂੰ ਜਾਣਕਾਰੀ ਚਾਹੀਦੀ ਹੈ ਤਾਂ ਕਮਲਜੀਤ ਬੋਲਾ ਨੂੰ ਸੰਪਰਕ ਕਰ। ਉਹਨਾਂ ਦਾ ਫੋਨ ਨੰਬਰ 647 772 1481। ਹੁਣੇ ਹੀ ਕਰ ਲੈ ਫੋਨ, ਬੈਠੇ ਨੇ, ਨਹੀਂ ਤਾਂ ਮੈਸੇਜ ਜ਼ਰੂਰ ਛੱਡ ਦੇਈਂ। ਉਹ ਬੱਲੇ ਤੇਰੇ।
PC24 RTV ਦੇ ਅਗਲੇ ਸੈਗਮੈਂਟ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੇ ਨਾਲ ਹੁਣੇ ਗੁਰਲੀਨ ਔਜਲਾ ਜੀ ਇਮੀਗ੍ਰੇਸ਼ਨ ਦੇ ਬਾਰੇ ਰਾਏ ਦੇ ਕੇ ਗਏ ਆਪਣੀ, ਕੁਝ ਉਹਨਾਂ ਨੇ ਗੱਲਾਂ ਸ਼ੇਅਰ ਕੀਤੀਆਂ। ਮੈਨੂੰ ਉਮੀਦ ਹੈ ਕਿ ਤੁਸੀਂ ਉਹ ਸੁਣੀਆਂ ਹੋਣਗੀਆਂ। ਤੁਸੀਂ ਇਸ ਵੀਡੀਓ ਨੂੰ ਰਿਵਾਈਂਡ ਕਰਕੇ ਵੀ ਦੇਖ ਸਕਦੇ ਹੋ। ਇਹ YouTube ਚੈਨਲ ਦੇ ਉੱਤੇ ਪਈ ਹੈ ਜੀ, ਉੱਥੇ ਜਾ ਕੇ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ। ਤੇ ਤੁਹਾਡਾ ਸਵਾਲ ਹੋਵੇ ਗੁਰਲੀਨ ਔਜਲਾ ਨੂੰ 647 465 8894 ਉੱਤੇ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ ਜੀ। ਤੁਹਾਡਾ ਅਸੀਂ ਪ੍ਰੋਗਰਾਮ ਸੁਣਿਆ ਸੀਗਾ ਤੇ ਸਾਨੂੰ ਇਹਦੇ ਬਾਰੇ ਜਾਣਕਾਰੀ ਹੋਰ ਚਾਹੀਦੀ ਹੈ। ਅਸੀਂ ਤੁਹਾਡੇ ਨਾਲ ਕੱਲ ਕੁਝ ਨੰਬਰ ਸ਼ੇਅਰ ਕੀਤੇ ਸੀਗੇ ਕਿ ਅਕਤੂਬਰ ਦੇ ਵਿੱਚ 2021 ਦੇ ਵਿੱਚ ਤੇ ਹੁਣ ਦੇ ਵਿੱਚ ਕਿੰਨਾ ਫਰਕ ਪਿਆ। ਤੇ ਮਿਸਿਸਾਗਾ ਦੇ ਵਿੱਚ ਤੁਹਾਡੇ ਨਾਲ ਅਸੀਂ ਗੱਲ ਕੀਤੀ ਸੀਗੀ ਕਿ ਜਿਹੜਾ 2023 ਅਕਤੂਬਰ ਦੇ ਵਿੱਚ ਡੀਟੀਐਸ ਦਾ ਜਿਹੜਾ ਰੇਟ ਆ $1,564,286 ਗਿਆ, ਜਦੋਂ ਕਿ ਸੇਲਸ ਟੂ ਨਿਊ ਲਿਸਟਿੰਗ ਰੇਸ਼ੋ ਸਿਰਫ 37.9% ਗਈਆਂ। 2021 ਦੇ ਵਿੱਚ ਇਹ ਰੇਸ਼ੋ ਜਿਹੜੀਆਂ 83.2% ਦੇ ਉੱਤੇ ਗਈਆਂ ਸੀ, 83.2%। ਤੇ ਉਸ ਤੋਂ ਬਾਅਦ ਸੈਮੀ ਡੀਟੈਚ $9,80,912 ਦੇ ਆਸ-ਪਾਸ ਇਸ ਅਕਤੂਬਰ 'ਚ ਗਿਆ, ਜਦ ਕਿ ਉਹਦੀ ਸੇਲ ਟੂ ਨਿਊ ਲਿਸਟਿੰਗ ਰੇਸ਼ੋ ਬੇਅਰਲੀ 40% ਦੇ ਨੇੜੇ ਤੇੜੇ ਸੀਗੀ। 2021 ਦੇ ਵਿੱਚ ਉਹ 101% ਦੇ ਨੇੜੇ ਤੇੜੇ ਸੀਗੀ। ਮਤਲਬ ਕਿ ਜਿਹੜੀਆਂ ਲਿਸਟਿੰਗਾਂ ਪੁਰਾਣੀਆਂ ਪਈਆਂ ਸੀਗੀਆਂ ਉਹ ਵੀ ਵਿਕ ਗਈਆਂ। ਤੇ ਜਿਹੜੇ ਅਟੈਚਡ ਰੋ ਟਾਊਨ ਹਾਊਸਿਸ ਹੈਗੇ ਆ, ਉਹਨਾਂ ਦੀ ਐਵਰੇਜ ਕੀਮਤ ਜਿਹੜੀ ਆ ਸੈਮੀ ਨਾਲੋਂ ਜ਼ਿਆਦਾ ਆਈ, $1,15,917 2023 ਦੇ ਅਕਤੂਬਰ ਦੇ ਵਿੱਚ। 42% ਸੇਲਸ ਟੂ ਨਿਊ ਲਿਸਟਿੰਗ ਰੇਸ਼ੋ ਅੰਦਾਜ਼ਨ ਦੱਸ ਰਿਹਾ। ਤੇ 2021 ਦੇ ਵਿੱਚ ਇਹੀ ਰੇਸ਼ੋ ਜਿਹੜੀ ਹੈ ਕੋਈ 91% ਦੇ ਕਰੀਬ ਸੀਗੀ। ਕੰਡੋਮੀਨੀਅਮ ਜਿਹੜੇ ਹੈਗੇ ਉਹਨਾਂ ਦਾ ਐਵਰੇਜ ਪ੍ਰਾਈਸ ਇਸ ਵਾਰੀ $6,26,630, 25.8%, 26% ਲੈ ਕੇ ਚੱਲੀਏ ਸੇਲਸ ਟੂ ਨਿਊ ਲਿਸਟਿੰਗ ਰੇਸ਼ੋ ਹੈ। ਜਦ ਕਿ 2021 ਦੇ ਵਿੱਚ ਇਹੀ ਜਿਹੜੇ ਮਕਾਨ ਹੈਗੇ ਆ ਕੰਡੋਮੀਨੀਅਮ 105% ਸੇਲਸ ਟੂ ਨਿਊ ਲਿਸਟਿੰਗ ਰੇਸ਼ੋ ਦੇ ਵਿਕ ਰਹੇ ਸੀਗੇ। ਇੰਨਾ ਜ਼ਿਆਦਾ ਫਰਕ ਪਿਆ ਕਿ ਬੜੀ ਹੈਰਾਨੀ ਦੀ ਗੱਲ ਆ ਕਿ ਇਹ ਸਾਰੀਆਂ ਮਿਊਨਿਸਪੈਲਿਟੀ 'ਚ ਫਰਕ ਪਿਆ। ਇਹ ਇਕੱਲਾ ਮਿਸਾਗਾ 'ਚ ਨਹੀਂ ਪਿਆ, ਇਹ ਕੈਲੇਡੋਨ 'ਚ ਵੀ ਪਿਆ, ਇਹ ਬਰੈਂਪਟਨ ਦੇ ਵਿੱਚ ਪਿਆ। 2023 ਅਕਤੂਬਰ ਨੂੰ ਬਰੈਂਪਟਨ ਦੇ ਵਿੱਚ ਡੀਟੈਚਡ ਮਕਾਨਾਂ ਦਾ ਜਿਹੜਾ ਐਵਰੇਜ ਪ੍ਰਾਈਸ ਆ $11,46,658, 30.4% ਸੇਲਸ ਟੂ ਨਿਊ ਲਿਸਟਿੰਗ ਰੇਸ਼ੋ। ਸੈਮੀ ਡੀਟੈਚਡ $9,16,339, 43.9% ਸੇਲਸ ਟੂ ਨਿਊ ਲਿਸਟਿੰਗ ਰੇਸ਼ੋ। ਟਾਊਨ ਹਾਊਸ ਜਿਹੜੇ ਹੈਗੇ ਆ 8,50,000 ਦੇ ਨੇੜੇ ਤੇੜੇ ਐਵਰੇਜ ਕੀਤੇ ਆ, 32.6% ਸੇਲਸ ਟੂ ਨਿਊ ਲਿਸਟਿੰਗ ਰੇਸ਼ੋ। ਮਤਲਬ ਹੈ ਕਿ 100 ਦੇ ਵਿੱਚੋਂ 32 ਮਕਾਨ ਜਾਂ 33 ਮਕਾਨ ਵਿਕੇ ਆ। ਕੰਡੋਮੀਨੀਅਮ ਅਪਾਰਟਮੈਂਟ ਜਿਹੜੇ ਆ ਉਹਨਾਂ ਦਾ ਸੇਲਸ ਟੂ ਨਿਊ ਲਿਸਟਿੰਗ ਰੇਸ਼ੋ ਕੋਈ 17.3% ਦਰਜ ਕੀਤਾ ਗਿਆ। ਐਵਰੇਜ ਕੀਮਤ 5,19,000 ਦੀ ਅੰਕਿਤ ਕੀਤੀ ਗਈ। ਡੀਟੈਚ ਦੀ ਅਕਤੂਬਰ ਦੇ ਐਂਡ ਤੱਕ ਜਿਹੜੀ ਸਪਲਾਈ ਸੀਗੀ ਉਹ 4.4 ਮਹੀਨਿਆਂ ਦੀ ਅਵੇਲੇਬਲ ਸੀਗੀ ਜੀ। ਸੈਮੀ ਦੀ 2.7 ਮਹੀਨੇ ਦੀ ਅਵੇਲੇਬਲ ਆ। ਟਾਊਨ ਹੋਮ ਦੀ 4.2% ਅਵੇਲੇਬਲ ਆ। ਤੇ ਕੰਡੋਮੀਨੀਅਮ ਅਪਾਰਟਮੈਂਟ ਦੀ ਬਰੈਂਪਟਨ ਦੇ ਵਿੱਚ 9.4 ਮਹੀਨੇ ਦੀ ਸਪਲਾਈ ਅਵੇਲੇਬਲ ਆ। ਮਿਸਿਸਾਗਾ ਦੇ ਵਿੱਚ ਡੀਟੈਚਡ ਹੋਮਾਂ ਦੀ ਸਪਲਾਈ 3.6 ਮਹੀਨੇ ਦੀ ਇਸ ਵਕਤ ਅਕਤੂਬਰ ਦੇ ਐਂਡ ਤੱਕ ਸੀਗੀ। ਸੈਮੀ ਦੀ ਸਪਲਾਈ ਅਕਤੂਬਰ ਦੇ ਐਂਡ ਤੱਕ ਸੀਗੀ 3.1%। ਅਟੈਚਡ ਰਾਊਜ਼ ਟਾਊਨ ਹੋਮਸ ਦੀ ਜਿਹੜੀ ਸਪਲਾਈ ਸੀਗੀ ਉਹ 2.8% ਅੰਕਿਤ ਕੀਤੀ ਗਈ, ਜਦਕਿ ਕੰਡੋਮੀਨੀਅਮ ਅਪਾਰਟਮੈਂਟ ਦੀ ਸਪਲਾਈ ਕੋਈ 6.2% ਦੇ ਆਸ-ਪਾਸ ਦਰਜ ਕੀਤੀ ਗਈ। ਕੈਲੇਡੋਨ ਦੇ ਵਿੱਚ ਜਿਹੜੀ ਡੀਟੈਚ ਦੀ ਸਪਲਾਈ ਅਕਤੂਬਰ ਦੇ ਅੰਤ ਦੇ ਵਿੱਚ 7.2 ਮਹੀਨੇ ਦੀ ਦੱਸੀ ਗਈ ਹੈ। ਸੈਮੀ ਦੀ ਸਪਲਾਈ 6 ਮਹੀਨੇ ਦੱਸੀ ਗਈ ਹੈ। ਅਟੈਚਡ ਰਾਊਜ਼ ਟਾਊਨ ਹਾਊਸ ਦੀ ਸਪਲਾਈ 9.3 ਮਹੀਨੇ ਦੀ ਦੱਸੀ ਗਈ ਹੈ। ਤੇ ਕੰਡੋਮੀਨੀਅਮ ਅਪਾਰਟਮੈਂਟ ਦੀ ਸਪਲਾਈ ਸਿਰਫ ਅੱਧੇ ਮਹੀਨੇ ਦੀ ਦੱਸੀ ਗਈ ਹੈ, ਕਿਉਂਕਿ 2 ਲਿਸਟਿੰਗਾਂ ਸੀਗੀਆਂ, ਪੂਰੇ ਦੀਆਂ ਪੂਰੀਆਂ ਵਿਕ ਗਈਆਂ, ਹੁਣ ਕੋਈ ਉੱਥੇ ਹੈ ਨਹੀਂਗਾ। ਸੋ ਕੈਲੇਡਨ ਦੇ ਵਿੱਚ ਐਵਰੇਜ ਪ੍ਰਾਈਸ ਡੀਟੈਚ ਦਾ $15,12,274 ਅਕਤੂਬਰ 'ਚ ਗਿਆ ਜੀ। ਸੈਮੀ ਦਾ 9,20,000 ਗਿਆ। ਅਟੈਚਡ ਰਾਊਜ਼ ਟਾਊਨ ਹਾਊਸ ਦਾ 9,34,750 ਗਿਆ। ਕੰਡੋਮੀਨੀਅਮ ਜਿਹੜੇ ਆ ਉਹ 7,32,000 ਦੇ ਆਸ-ਪਾਸ ਵਿਕੇ ਆ। ਸੋ ਇਹ ਬੜੀ ਹੀ ਮਤਲਬ ਹੈਰਾਨਕੁਨ ਜਿਹੜੀ ਆ ਉਹ ਖਬਰ ਆ। ਉਸ ਤੋਂ ਇਲਾਵਾ ਅਸੀਂ ਕੁਝ ਡੇਟਾ ਕੰਪਾਈਲ ਕੀਤਾ ਸੀਗਾ ਕਿ ਐਜ਼ ਔਨ ਫਰੋਮ ਜਨਵਰੀ ਟੂ ਐਂਡ ਆਫ ਅਕਤੂਬਰ
ਕਿੰਨੇ ਮਕਾਨ ਵਿਕੇ ਆ ਬਰੈਂਪਟਨ ਦੇ ਵਿੱਚ, ਮਿਸੀਸਾਗਾ ਦੇ ਵਿੱਚ ਤੇ ਕੈਲੇਡੋਨ ਦੇ ਵਿੱਚ। ਬਰੈਂਪਟਨ ਦੇ ਵਿੱਚ ਵਿਕੇ 2446 ਮਕਾਨ, 1825 ਵਿਕੇ ਮਿਸੀਸਾਗਾ ਦੇ ਵਿੱਚ, 1448 ਵਿਕੇ ਹੈ ਕੈਲੇਡੋਨ ਦੇ ਵਿੱਚ। ਮਿਸੀਸਾਗਾ ਦੇ ਵਿੱਚ 2021 ਦੇ ਵਿੱਚ ਵਿਕੇ ਸੀਗੇ 7907। ਕਿੱਥੇ 7907 ਤੇ ਕਿੱਥੇ 1825। ਸੈਮੀ 865, ਬਰੈਂਪਟਨ 'ਚ 634, ਮਿਸੀਸਾਗਾ 'ਚ 2021 'ਚ ਵਿਕੇ ਸੀ 3009। ਤੇ ਅਟੈਚਡ ਵਿਕੇ ਹੈ ਜੀ 179 ਮਿਸੀਸਾਗਾ 'ਚ, 799 ਵਿਕੇ ਸੀਗੇ 2021 ਦੇ ਵਿੱਚ, ਤੇ ਇਸ ਵਕਤ 651 ਵਿਕੇ ਹੈ ਬਰੈਂਪਟਨ ਸ਼ਹਿਰ ਦੇ ਵਿੱਚ। ਕੰਡੋਮੀਨੀਅਮ ਅਪਾਰਟਮੈਂਟ ਜਿਹੜੇ ਹੈ 348 ਵਿਕੇ ਬਰੈਂਪਟਨ ਦੇ ਵਿੱਚ, 1560 ਵਿਕੇ ਹੈ ਤੁਹਾਡੇ ਮਿਸੀਸਾਗਾ ਦੇ ਵਿੱਚ 2021 ਦੇ ਵਿੱਚ। ਇਸੇ ਸਮੇਂ ਦੌਰਾਨ ਮਤਲਬ ਜਨਵਰੀ ਤੋਂ ਲੈ ਕੇ ਅਕਤੂਬਰ ਤੱਕ ਵਿਕੇ ਹੈ 7325। ਤੇ ਇਹ ਦੇਖ ਲਓ ਕਿੰਨਾ ਸਟਾਰਕ ਡਿਫਰੈਂਸ ਹੈ ਮਾਰਕੀਟ ਦੇ ਉੱਤੇ। ਕੈਲੇਡੋਨ ਦੇ ਵਿੱਚ ਹੁਣ ਤੱਕ ਮਤਲਬ ਕਹਿਣ ਦਾ ਮਤਲਬ ਅਕਤੂਬਰ ਐਂਡ ਤੱਕ 1448 ਮਕਾਨ ਵਿਕੇ ਆ, ਸੈਮੀ 134 ਵਿਕੇ ਆ, ਅਟੈਚਡ ਹਾਊਸ ਟਾਊਨ ਹਾਊਸਿਸ 219 ਵਿਕੇ ਆ, ਤੇ ਕੰਡੋਮੀਨੀਅਮ ਅਪਾਰਟਮੈਂਟ ਸਿਰਫ ਤੇ ਸਿਰਫ 12 ਵਿਕੇ ਆ ਜੀ। ਇਹ ਕੈਲੇਡੋਨ ਦੀ ਰਿਪੋਰਟ ਹੈ ਐਜ਼ ਔਨ ਅਕਤੂਬਰ 2023। ਤੋ ਤੁਹਾਡਾ ਕੋਈ ਸਪੈਸੀਫਿਕ ਕੁਐਸਚਨ ਹੋਵੇ ਮੈਨੂੰ ਕਾਲ ਕਰ ਲਿਓ 647 333 2273। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਕੋਈ ਬੰਦਾ ਸਵਾਲ ਪੁੱਛਦਾ। ਸਾਡੇ ਜਿਹੜੇ ਸਪੋਰਟਰਸ ਹੈਗੇ ਆ ਜੀ, ਗੁਰਲੀਨ ਔਜਲਾ ਜਾਂ ਸਰਬਜੀਤ ਜਾਂ ਅੰਮ੍ਰਿਤ ਸਾਹਿਬ ਜਾਂ ਆਪਣੇ ਵਾਰਿਸ ਸਾਹਿਬ, ਇਹਨਾਂ ਨੂੰ ਤੁਸੀਂ ਕਾਲ ਜ਼ਰੂਰ ਕਰ ਲਿਆ ਕਰੋ। ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਮਦਦਗਾਰ ਸਿੱਧ ਹੋਣਗੇ। ਇਸ ਵਕਤ ਜੇ ਅਸੀਂ ਮੋਟਾ ਹਿਸਾਬ ਲਾ ਕੇ ਤੁਹਾਨੂੰ ਦੱਸੀਏ ਤਾਂ ਇਹ ਹੈ ਕਿ ਅੱਜ ਦੇ ਦਿਨ ਦੇ ਵਿੱਚ 1055 ਨਵੇਂ ਮਕਾਨ ਲਿਸਟ ਹੋਏ ਆ ਜੀ, ਜਿਹੜੇ ਕਿ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਦੀ ਜੁਰਿਸਡਿਕਸ਼ਨ ਅੰਡਰ ਲਿਸਟ ਹੋਏ ਆ 1055। ਉਹਨਾਂ ਵਿੱਚੋਂ 342 ਮਕਾਨਾਂ ਦੇ ਕੀਮਤਾਂ ਥੱਲੇ ਡਿੱਗੀਆਂ, 58 ਸੂਰਮੇ ਇਹੋ ਜਿਹੇ ਨੇ ਜਿਨ੍ਹਾਂ ਨੇ ਮਕਾਨਾਂ ਦੀ ਕੀਮਤਾਂ ਉੱਪਰ ਚੱਕੀਆਂ, 147 ਮਕਾਨ ਸ਼ਰਤਾਂ ਅਧੀਨ ਵਿਕ ਗਏ ਆ ਜੀ, ਜਾਂ ਫਾਈਨੈਂਸ ਆ ਜਾਂ ਇੰਸਪੈਕਸ਼ਨ ਆ ਜਾਂ ਦੋਨੇ ਨੇ, ਤੇ ਕੁਝ ਵਿਕੇ ਆ ਮਕਾਨ ਜਿੱਥੇ ਕਿ ਕੰਡੀਸ਼ਨ ਲੱਗੀ ਹੈ ਕਿ ਜੇ ਮੇਰਾ ਮਕਾਨ ਵਿਕੂਗਾ ਤਾਂ ਮੈਂ ਇਹਨੂੰ ਕਲੋਜ਼ ਕਰੂੰਗਾ। ਇਹੋ ਜਿਹੇ ਮਕਾਨ 13 ਨੇ ਜੀ, ਪਰ ਉਹਨਾਂ ਉੱਤੇ ਐਸਕੇਪ ਕਲੌਜ਼ ਲਗਾਈ ਗਈ ਹੈ। ਮਤਲਬ ਇਹ ਹੈ ਕਿ ਜੇ ਸੈਲਰ ਦੇ ਕੋਲ ਇੱਕ ਕੰਪੈਰੇਟਿਵ ਆਫਰ ਆ ਜਾਏ ਤੇ ਉਹ ਕੰਪੈਰੇਟਿਵ ਆਫਰ ਇਹ ਕਹੇ ਕਿ ਜੇ ਮੈਂ ਹੁਣੇ ਕਲੋਜ਼ ਕਰਨ ਨੂੰ ਤਿਆਰ ਹਾਂ, ਤੇ ਜਿਹੜਾ ਪਹਿਲਾ ਬਾਇਰ ਆ ਉਹਨੂੰ ਜਾਂ ਤਾਂ ਪਿੱਛੇ ਹਟਣਾ ਪਊਗਾ ਜਾਂ ਉਹਨੂੰ ਆਪਣੀ ਕੰਡੀਸ਼ਨ ਜਿਹੜੀ ਆ ਉਹ ਖਤਮ ਕਰਨੀ ਪਊਗੀ ਤੇ ਕਲੋਜ਼ਿੰਗ ਕਰਾਉਣੀ ਪਊਗੀ। 29 ਮਕਾਨ ਜਿਹੜੇ ਆ ਕੰਡੀਸ਼ਨਲੀ ਲੀਜ਼ ਹੋ ਗਏ ਆ ਜੀ, ਤੇ ਐਸਕੇਪ ਕਲੌਜ਼ ਨਾਲ ਲੀਜ਼ ਕੋਈ ਖੈਰ ਨਹੀਂ ਹੋਇਆ। 334 ਮਕਾਨ ਵਿਕੇ ਆ, 1005 ਨਵੇਂ ਆਏ ਆ, 334 ਮਕਾਨ ਵਿਕ ਗਏ ਆ ਜੀ ਹੁਣ ਤੱਕ। 270 ਮਕਾਨ ਜਿਹੜੇ ਆ ਕਿਰਾਏ ਤੇ ਚੜੇ ਆ। ਦੇਖ ਲਓ ਕਿੰਨਾ ਵੱਡਾ ਨੰਬਰ ਹੋ ਗਿਆ। 84 ਲਿਸਟਿੰਗਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿੱਥੇ ਕਿ ਤੁਸੀਂ ਅੰਦਰ ਜਾ ਨਹੀਂ ਸਕਦੇ ਤੇ ਹੋਰ ਕੋਈ ਬ੍ਰੋਕਰੇਜ ਉਹਨੂੰ ਲਿਸਟ ਨਹੀਂ ਕਰ ਸਕਦੇ। ਮਤਲਬ ਸੈਲਰ ਦੇ ਕੋਲ ਆਪਸ਼ਨ ਹੀ ਨਹੀਂ ਗਾ ਕਿਧਰੇ ਲਿਸਟ ਕਰ ਸਕੇ। ਤੇ 87 ਹੀ ਮਕਾਨ ਜਿਹੜੇ ਆ ਉਹ ਇਸ ਵਕਤ ਨਹੀਂ ਵਿਕ ਸਕੇ ਕਿਸੇ ਕਾਰਨ ਕਰਕੇ, ਜਾਂ ਤਾਂ ਪ੍ਰਾਈਸ ਨਹੀਂ ਰੀਜ਼ਨੇਬਲ, ਜਾਂ ਲੋਕਾਂ ਨੂੰ ਪ੍ਰਾਪਰਟੀ ਦੀ ਕੰਡੀਸ਼ਨ ਪਸੰਦ ਨਹੀਂ ਗਈ, ਤੇ ਜਾਂ ਕੁਝ ਹੋਰ ਕੋਈ ਕਹਿ ਲਓ ਕਿ ਕਿਸੇ ਪਾਰਟੀ ਦੇ ਐਕਟ ਕਰਨ ਦੇ ਉੱਤੇ ਕੋਈ ਕਮੀ ਪੇਸ਼ੀ ਹੈਗੀ ਆ। ਇਹ ਮਾਰਕੀਟ ਜਿਹੜੀ ਆ ਐਕਚੁਅਲੀ ਇਹ ਬੜੀ ਰੀਅਲਿਸਟਿਕ ਮਾਰਕੀਟ ਆ। ਉਸ ਤੋਂ ਮੇਰਾ ਮਤਲਬ ਇਹ ਹੈ ਕਿ ਇਸ ਵਕਤ ਉਹੀ ਪ੍ਰੋਫੈਸ਼ਨਲ ਸਹੀ ਡਿਲੀਵਰੀ ਤੁਹਾਨੂੰ ਦੇ ਸਕਦੇ ਆ ਜਿਹੜੇ ਕਿ ਇਸ ਮਾਰਕੀਟ ਦੇ ਵਿੱਚ ਮਿਹਨਤ ਕਰਦੇ ਆ। ਇਹ ਮਾਰਕੀਟ ਜਿਹੜੀ ਆ ਇੱਕ ਫੋਰ ਸੇਲ ਦਾ ਸਾਈਨ ਲਗਾ ਕੇ ਮਕਾਨ ਵੇਚਣ ਵਾਲੀ ਨਹੀਂ ਗੀ। ਇੱਥੇ ਤੇ ਦਰ ਜਾ ਕੇ ਲੋਕਾਂ ਨੂੰ ਕਹਿ ਕੇ ਕਿ ਜੀ ਮੇਰਾ ਮਕਾਨ ਅਵੇਲੇਬਲ ਆ, ਆਓ ਆਈਡੈਂਟੀਫਾਈ ਕਰਨਾ ਕਿ ਤੁਹਾਡੇ ਮਕਾਨ ਦਾ ਗਾਹਕ ਕਿੱਥੇ ਹੈ। ਹੁਣ ਅਸੀਂ ਦੇਖਦੇ ਹਾਂ ਕਿ ਕਈ ਪ੍ਰੋਫੈਸ਼ਨਲ ਜਦੋਂ ਕਿ ਮਕਾਨ ਲਿਸਟ ਕਰਦੇ ਆ ਤੇ ਆਂਢ ਗੁਆਂਢ ਦੇ ਜਿਹੜੀ ਸੜਕ ਹੈਗੀ ਆ ਉੱਤੇ ਸਾਰਿਆਂ ਦੇ ਫਲਾਇਰ ਵੰਡਦੇ ਫਿਰਦੇ ਆ ਜੀ, ਜਸਟ ਸੋਲਡ, ਜਸਟ ਲਿਸਟਡ। ਹੁਣ ਮੈਨੂੰ ਤੁਸੀਂ ਇਹ ਦੱਸੋ ਕਿ ਭਲੇ ਲੋਕੋ, ਜਦ ਉੱਥੇ ਐਡਾ ਵੱਡਾ ਫੱਟਾ ਲੱਗਾ ਕਿ ਫੋਰ ਸੇਲ ਦਾ, ਤੇ ਕੀ ਉਸ ਗਲੀ ਵਾਲੇ ਬੰਦਿਆਂ ਨੂੰ ਦੀਂਦਾ ਨਹੀਂਗਾ ਕਿ ਮਕਾਨ ਸੇਲ ਤੇ ਲੱਗਾ? ਉਹਨਾਂ ਨੂੰ ਕਹਿਣ ਦਾ ਕੀ ਫਾਇਦਾ ਜਿੱਥੇ ਮਕਾਨ ਹੀ ਸਾਰੇ ਇੱਕੋ ਜਿਹੇ ਹੈਗੇ ਆ।
ਮਕਾਨ ਤੇ ਉੱਥੇ ਜਾ ਕੇ ਮਾਰਕੀਟ ਕਰੀ ਨਾ ਜਿੱਥੇ ਉਹਦੀ ਡਿਮਾਂਡ ਆ। ਠੀਕ ਹੈ ਨਾ ਜੀ। ਹੁਣ ਤੁਸੀਂ ਨਾਰਦਰਨ ਹੈਮੀਸਫੀਅਰ 'ਚ ਜਾ ਕੇ ਤੇ ਬਰਫ਼ ਨਹੀਂ ਨਾ ਵੇਚੋਗੇ, ਉੱਥੇ ਬਰਫ਼ ਵੈਸੇ ਹੀ ਬੜੀ ਵਾਧੂ ਪਈ ਆ। ਉੱਥੇ ਫਰਿੱਜ ਵੀ ਨਹੀਂ ਇੰਨੇ ਵਿਕਦੇ ਕਿਉਂਕਿ ਵੈਸੇ ਹੀ ਠੰਡਾ ਬੜਾ। ਫਰਿੱਜ ਵਿਕਦੇ ਜਿੱਥੇ ਗਰਮੀ ਪੈਂਦੀ ਆ। ਜਿੱਥੇ ਲੋਕਾਂ ਨੂੰ ਭੁੱਖ ਆ ਉੱਪਰਲੇ ਮਕਾਨ 'ਚ ਜਾਣ ਦੀ ਜਾਂ ਹੇਠਲੇ ਮਕਾਨ ਜਾਣ ਦੀ, ਉੱਥੇ ਹੀ ਤੁਸੀਂ ਚੀਜ਼ਾਂ ਸੈੱਲ ਕਰ ਸਕਦੇ ਹੋ, ਨਾ ਕਿ ਸੇਮ ਟਾਈਪ ਦੇ ਮਕਾਨ ਨੂੰ। ਇਹਦਾ ਫੜ ਮਾਰਨ ਵਾਲੀ ਗੱਲ ਹੋ ਗਈ। ਤੁਹਾਡੇ ਇਲਾਕੇ 'ਚ ਮਕਾਨ ਲਿਸਟ ਕਰ ਲਿਆ, ਮੈਂ ਬੜੀ ਤੋਪ ਹਾਂ। ਭਾਈ ਭਲੇ ਲੋਕੋ, ਜੇ ਮਕਾਨ 2200 ਸਕੁਅਰ ਫੁੱਟ ਦਾ ਹੈ ਤਾਂ ਮੈਂ ਤੁਹਾਨੂੰ ਸਲਾਹ ਦਊਂਗਾ ਕਿ ਉੱਥੇ ਮਾਰਕੀਟ ਕਰੋ ਜਿੱਥੇ ਮਕਾਨ 1500 ਸਕੁਅਰ ਫੁੱਟ ਦੇ ਹੈ। ਜੇ ਤੁਹਾਡਾ ਮਕਾਨ 1500 ਸਕੁਅਰ ਫੁੱਟ ਦਾ ਤਾਂ ਜਾ ਕੇ ਕੰਡੋਮੀਨੀਅਮ 'ਚ ਜਾ ਕੇ ਰੌਲਾ ਪਾਓ ਜਿੱਥੇ ਕਿ ਮਕਾਨ ਅਪਾਰਟਮੈਂਟ ਛੋਟੇ ਆ, ਜਿੱਥੋਂ ਲੋਕਾਂ ਨੂੰ ਲੱਗਦਾ ਕਿ ਯਾਰ ਥੋੜ੍ਹਾ ਹਿੱਸਾ ਜ਼ਮੀਨ ਦਾ ਸਾਨੂੰ ਵੀ ਮਿਲ ਜਾਣਾ ਚਾਹੀਦਾ। ਜਿੱਥੇ ਕੰਡੋਮੀਨੀਅਮ ਹੈਗੇ ਆ ਉੱਥੇ ਤੁਸੀਂ ਦੇਖੋ ਕਿ ਇਹ ਕੰਡੋਮੀਨੀਅਮ ਜਿਹੜੇ ਆ ਇਹਦੀ ਜਿਹੜੀ ਡਿਮਾਂਡ ਆ ਉਹ ਕਿੱਥੇ ਆ ਸਕਦੀ ਹੈ। ਦਿਸ ਇਜ਼ ਵੇਅਰ ਅ ਪ੍ਰੋਫੈਸ਼ਨਲ ਰੀਅਲਟਰ ਜਿਹਨੇ ਕਿ 24 ਘੰਟੇ ਰਿਸਰਚ ਕਰਦੇ ਆ, ਉਹ ਕਿੱਥੇ ਜਾ ਕੇ ਤੁਹਾਡੀ ਮਕਾਨ ਦੀ ਪ੍ਰਮੋਸ਼ਨ ਕਰਦੇ ਆ। ਅਖਬਾਰਾਂ 'ਚ ਕੰਮ ਨਹੀਂ ਹੁੰਦਾ। ਓਪਨ ਹਾਊਸ ਦੀ ਪ੍ਰੋਗਰੈਸ ਉਹ ਜਿਹੜੀ ਆਊਟਪੁੱਟ ਆ ਉਹ ਤਕਰੀਬਨ ਨਿਲ ਵਰਗੀ ਆ। ਅੱਜ ਕੱਲ੍ਹ ਮਕਾਨ ਜਿਹੜੇ ਆ ਉਹ ਬਹਿ ਕੇ ਨਹੀਂ ਵਿਕਦੇ। ਪੈਸਿਵ ਮਾਰਕੀਟਿੰਗ ਡਸ ਨੋਟ ਵਰਕ। ਤੁਸੀਂ ਆਪਣੇ ਏਜੰਟ ਨੂੰ ਕਹਿੰਦੇ ਹੋ ਜੀ ਤੂੰ ਹੁਣ ਓਪਨ ਹਾਊਸ ਲਾ, ਉਹ ਵਿਚਾਰਾ ਕਹਿੰਦਾ ਠੀਕ ਹੈ ਜੀ ਓਪਨ ਹਾਊਸ ਮੈਂ ਜਦੋਂ ਤੱਕ ਵਿਕਦਾ ਨਹੀਂ ਮੈਂ ਲਾਈ ਜਾਊਂਗਾ। ਹੁਣ ਓਪਨ ਹਾਊਸ ਦਿਨੋਂ ਦਿਨ ਲੱਗੀ ਜਾਂਦੇ ਆ। ਉਹ ਯਾਰ ਲੋਕਾਂ ਨੂੰ ਪਹਿਲਾਂ ਹੀ ਪਤਾ ਕਿ ਸਬਜ਼ੀ ਬਾਸੀ ਹੋ ਗਈ ਆ। ਇਹਦੇ ਲਈ ਚੰਗਾ ਨਹੀਂਗਾ ਕਿ ਓਪਨ ਹਾਊਸ ਦੇ ਨਾਲੋਂ ਤੁਸੀਂ ਉਸ ਏਜੰਟ ਨੂੰ ਕਹੋ ਯਾਰ ਤੂੰ ਐਂ ਕਰ, ਇੱਥੋਂ ਉੱਠ ਤੇ ਬਾਹਰ ਜਾ ਕੇ ਗਾਹਕ ਲੱਭ ਕੇ ਲੈ ਕੇ ਆ। ਤੁਸੀਂ ਜਦੋਂ ਲੋਕਾਂ ਨਾਲ ਗੱਲ ਕਰਦੇ ਹੋ ਨਾ ਕਿਸੇ ਨਾਲ ਜਾ ਕੇ, ਯਕੀਨ ਮੰਨਿਓ ਸਾਨੂੰ ਉਹਦੇ ਬੜੇ ਚੰਗੇ ਨਤੀਜੇ ਮਿਲਦੇ ਆ। ਪਰ ਪ੍ਰੋਬਲਮ ਇਹ ਹੈ ਕਿ ਅਸੀਂ ਟਾਈ ਸੂਟ ਲਾ ਕੇ ਵੱਡੀਆਂ ਕਾਰਾਂ ਚਲਾ ਕੇ ਅਸੀਂ ਕਹਿੰਦੇ ਹਾਂ ਜੀ ਮੇਰੇ ਕੋਲ ਲਿਸਟਿੰਗ ਹੈਗੀ ਆ, ਇਸ ਕਰਕੇ ਮੈਂ ਤਾਂ ਨਹੀਂ ਜਾਣਾ ਬਾਹਰ, ਹੁਣ ਬਾਕੀ ਮੇਰੇ ਕੋਲ ਭੱਜੇ ਆਉਣਗੇ। ਸੋ ਇਸ ਲਈ ਆਈਡੈਂਟੀਫਾਈ ਕਰਨਾ ਬੜਾ ਜ਼ਰੂਰੀ ਹੈ ਕਿ ਤੁਹਾਡੇ ਵਾਸਤੇ ਰਾਈਟ ਟਾਰਗੇਟ ਆਡੀਅੰਸ ਕਿਹੜੀ ਹੈ। ਜੇ ਤੁਸੀਂ ਰਾਈਟ ਟਾਰਗੇਟ ਆਡੀਅੰਸ ਨਹੀਂ ਲੱਭ ਸਕੇ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਬੈਨੀਫਿਟ ਹੈਗਾ ਕਿਸੇ ਚੀਜ਼ ਨੂੰ ਸੈੱਲ ਬਾਏ ਕਰਨ ਦਾ। ਇਸ ਕਰਕੇ ਰੀਅਲੀ ਇੰਪੋਰਟੈਂਟ ਹੈ ਕਿ ਤੁਸੀਂ ਜਦੋਂ ਮਾਰਕੀਟ 'ਚ ਜਾਂਦੇ ਹੋ ਤਾਂ ਤੁਸੀਂ ਕਿਰਪਾ ਕਰਕੇ ਇਹ ਜ਼ਰੂਰ ਦੇਖਿਆ ਕਰੋ ਕਿ ਭਾਈ ਇਹ ਮਕਾਨ ਦੀ ਕੀਮਤ ਕਿੱਥੇ ਪੈਣੀ ਹੈ। ਬਿਊਟੀ ਇਜ਼ ਇਨ ਦਾ ਆਈਜ਼ ਆਫ ਬਿਹੋਲਡਰ। ਉਹ ਬਿਹੋਲਡਰ ਤੁਸੀਂ ਲੱਭਣਾ। ਸੋ ਐਨੀਵੇਜ਼ ਜੀ, ਇੱਕ ਕਿਸਮ ਦਾ ਟਿਪ ਹੀ ਦੇਣਾ ਸੀਗਾ। ਹੁਣ ਗੱਲ ਕਰਦੇ ਹਾਂ ਕਿ ਜਿਹੜੀ ਮੌਰਗੇਜ ਐਕਟੀਵਿਟੀ ਡਾਊਨ ਗਈ ਆ 25% 2022 ਤੋਂ, ਤੇ ਜਿਹੜੇ ਫਿਕਸਡ ਰੇਟ ਆ ਜਿਹਨੂੰ ਪਹਿਲਾਂ ਜਿਸ ਤੇ ਲੋਕੀ ਦਰਵਾਜ਼ਾ ਠਾ ਦੇਣੇ ਮਾਰਦੇ ਸੀਗੇ ਕਿ ਨਹੀਂ ਜੀ ਨਹੀਂ ਮੈਂ ਤਾਂ ਵੇਰੀਏਬਲ ਲੈਣਾ, ਤੇ ਲੋਕੀ ਕਹਿੰਦੇ ਯਾਰ ਵੇਰੀਏਬਲ ਤਾਂ ਬੜਾ ਲਗਜ਼ਰੀ ਰੇਟ ਆ, ਇਹ ਤੈਨੂੰ ਕਿੱਦਾਂ ਮਿਲ ਸਕਦਾ। ਹੁਣ ਮੁੱਦਾ ਇਹ ਹੋ ਗਿਆ ਕਿ ਜੀ ਵੇਰੀਏਬਲ ਰੇਟ ਜਿਹੜਾ ਹੋ ਗਿਆ ਜੀ ਥੱਲੇ, ਫਿਕਸਡ ਰੇਟ ਹੋ ਗਿਆ ਜੀ ਉੱਪਰ। ਆਪਣੇ ਜਿਹੜੇ ਆਪਣੇ ਗਵਰਨਰ ਸਾਹਿਬ ਹੈਗੇ ਆ ਬੈਂਕ ਆਫ ਕੈਨੇਡਾ ਦੇ ਟਿਫ ਮੈਕਲਮ ਸਾਹਿਬ, ਉਹ ਕਹਿੰਦੇ ਆ ਕਿ ਮੈਂ 2012 ਤੇ 2013 ਦੇ ਜ਼ਮਾਨੇ ਦੇ ਵਿੱਚ, ਜਾਂ ਕਹਿੰਦੇ ਮੈਂ 1970 ਦੇ ਵਿੱਚ ਗਰੋ ਅਪ ਹੋਇਆ ਸੀਗਾ, ਤੇ ਉਦੋਂ ਮੈਨੂੰ ਪਤਾ ਕਿ ਇਨਫਲੇਸ਼ਨ ਨੇ ਕਿੱਦਾਂ ਲੋਕਾਂ ਨੂੰ ਬੁਰੀ ਤਰ੍ਹਾਂ ਝੰਜੋੜਿਆ ਸੀਗਾ। ਉਹ ਕਹਿੰਦੇ ਆ ਕਿ ਉਹ ਇਹ ਨਹੀਂ ਚਾਹੁੰਦੇ ਕਿ ਜਿਹੜੀਆਂ ਗਲਤੀਆਂ 1970 'ਚ ਹੋਈਆਂ ਨੇ ਉਹਨਾਂ ਨੂੰ ਦੁਬਾਰਾ ਦੁਹਰਾਇਆ ਜਾਏ। ਇਹਦੇ ਲਈ ਜ਼ਰੂਰੀ ਹੈ ਕਿ ਆਪਣੇ ਜਿਹੜਾ ਤੁਹਾਡਾ ਇੱਕ ਮਾਰਗ ਅੰਕਿਤ ਤੁਸੀਂ ਕੀਤਾ ਹੋਇਆ ਉਹਦੇ 'ਤੇ ਚੱਲਦੇ ਰਹੋ। ਸਟੇ ਔਨ ਦਾ ਕੋਰਸ, ਡੋਂਟ ਡਿਵੀਏਟ। ਜਿਵੇਂ ਇਹਨਾਂ ਦਾ ਕੋਰਸ ਹੈਗਾ ਜੀ ਕਿ ਇਹਨਾਂ ਨੇ 2 ਤੋਂ 3% 'ਚ ਆਉਣਾ ਹੀ ਆਉਣਾ, ਇਹ ਕਹਿੰਦੇ ਸਾਡਾ ਕੋਰਸ ਆ। 1970 ਦੇ ਵਿੱਚ ਕਹਿੰਦੇ ਜੀ ਉਹਨਾਂ ਨੇ ਜਿਹੜੀ ਹਾਈ ਇਨਫਲੇਸ਼ਨ ਜਿਹੜੀ ਸੀਗੀ ਉਹ ਬਹੁਤ ਹੀ ਡੂੰਘੀ ਜਿਹੜੀ ਹੈ ਲੋਕਾਂ ਦੇ ਜ਼ਿੰਦਗੀਆਂ 'ਚ ਬਹਿ ਗਈ ਸੀਗੀ, ਹੱਡਾਂ 'ਚ ਵੜ ਗਈ ਸੀ ਉਹ, ਤੇ ਇਸ ਕਰਕੇ ਉਹ ਜਿਹੇ ਡੇਂਜਰ ਨੂੰ ਕਹਿੰਦੇ ਅਸੀਂ ਅਵੋਇਡ ਕਰਨਾ ਜ਼ਰੂਰੀ ਸਮਝਿਆ। ਇਸੇ ਕਰਕੇ ਇਹ ਸਖਤ ਮੇਜਰ ਅਸੀਂ ਅਪਲਾਈ ਕਰ ਰਹੇ ਹਾਂ। ਹੁਣ ਉਦੋਂ ਕਹਿੰਦੇ ਸੀ ਜਿਹੜਾ ਰੇਟ ਸੀਗਾ 1970 ਦੇ ਦੌਰਾਨ 12.3% ਸੀਗਾ ਜੀ ਬਾਈ 1974, ਤੇ ਫਿਰ ਇਹ 14.8% ਤੇ ਚਲਾ ਗਿਆ 1980 ਦੇ ਵਿੱਚ, 14.8% ਦੇ ਉੱਤੇ 1980 ਦੇ ਵਿੱਚ, ਤੇ ਉਸ ਤੋਂ ਬਾਅਦ 10 ਸਾਲ ਇਨਫਲੇਸ਼ਨ ਐਕਸਪੈਕਟੇਸ਼ਨ ਨੂੰ 10% ਤੇ ਲੈ ਗਿਆ। ਫਿਰ ਇਹ ਡਬਲ ਡਿਪ ਰਿਸੈਸ਼ਨ ਹੋਇਆ ਅਰਲੀ 90s ਦੇ ਵਿੱਚ, तो फाइनली ਉਹਨੂੰ ਸਾਰੀਆਂ ਚੀਜ਼ਾਂ ਨੂੰ ਰੀਸੈਟ ਕਰਿਆ ਉਹਨੇ, ਤਾਂ ਜਾ ਕੇ ਗੱਡੀ ਜਿਹੜੀ ਆ ਉਹ ਪਟੜੀ ਤੇ ਆਈ।
ਹੁਣ ਕਹਿੰਦੇ ਆ ਅਸੀਂ ਉਸ ਚੀਜ਼ ਨੂੰ ਅਵੋਇਡ ਕਰਨਾ ਚਾਹੁੰਦੇ ਹਾਂ। ਤੁਸੀਂ ਕੀ ਸਮਝਦੇ ਹੋ ਕਿ ਇਹ ਸਟੇਟਮੈਂਟ ਚੰਗੀ ਆ? ਜੀ ਮੈਂ ਤਾਂ ਬਿਲਕੁਲ ਕਹੂੰਗਾ ਇਹ ਚੰਗੀ ਹੈ, ਕਿਉਂਕਿ ਲੈਟ them ਡੂ ਵਟ ਦੇ ਹੈਵ ਟੂ ਡੂ। ਕਿਉਂਕਿ ਅਲਟੀਮੇਟਲੀ ਬੈਂਕ ਆਫ ਕੈਨੇਡਾ ਵੀ ਇਹੀ ਚਾਹੁੰਦਾ ਕਿ ਤੁਹਾਡੇ ਪੈਸੇ ਦੀ ਜਿਹੜੀ ਕੀਮਤ ਆ ਉਹ ਡੀ ਵੈਲਿਊ ਨਾ ਹੋਏ। ਜਿਹੜੀ ਹੋ ਗਈ ਸੋ ਹੋ ਗਈ, ਹੁਣ ਉੱਥੋਂ ਚੱਲੀਏ, ਹੁਣ ਆਪਾਂ ਉੱਥੋਂ ਵਧੀਆ ਕਰੀਏ। ਕਹਿੰਦੇ ਆ ਜਦੋਂ ਪੈਂਡੈਮਿਕ ਦੇ ਨਾਲ ਹਾਊਸਿੰਗ ਮਾਰਕੀਟ ਨੂੰ ਅੱਗ ਲੱਗੀ ਸੀਗੀ 2022 ਦੇ ਸ਼ੁਰੂਆਤ ਦੇ ਵਿੱਚ, ਮੌਰਗੇਜ ਜਿਹੜੀ ਆ ਉਹ ਕੋਈ 10.9% ਦੇ ਰੇਟ ਦੇ ਨਾਲ ਬੜੀ ਤੇਜ਼ੀ ਨਾਲ ਵਧੀ ਆ। ਹੁਣ ਕੀ ਹੈ, ਜਿਹੜੀ ਨਿਊ ਮਾਰਕੀਟ ਐਕਟੀਵਿਟੀ ਹੈਗੀ ਆ, ਇਹ ਕਹਿੰਦੇ ਐਨੂਅਲ ਪੇਸ ਆਫ 3.2% ਤੇ ਗਰੋ ਕਰ ਰਹੀ ਹੈ ਐਜ਼ ਕੰਪੇਅਰ ਟੂ ਸੇਮ ਟਾਈਮ ਪੀਰੀਅਡ ਲਾਸਟ ਈਅਰ। ਇਸ ਕਰਕੇ ਇਹ ਜਿਹੜਾ ਸਾਲ ਆ 2001 ਤੋਂ ਬਾਅਦ ਬੜਾ ਵੀਕ ਸਾਲ ਚੱਲ ਰਿਹਾ। ਠੀਕ ਹੈ ਜੀ। ਜਿਹੜੇ ਵੋਲਿਊਮਸ ਜਿਹੜੇ ਹੈਗੇ ਆ, ਕਹਿੰਦੇ ਜੀ ਪ੍ਰੀ ਕੋਵਿਡ ਦੇ ਨਾਲ ਮਿਲਦੇ ਜੁਲਦੇ ਹੈਗੇ ਆ, ਇਸ ਲਈ ਕਿ ਵੀ ਮਕਾਨਾਂ ਦੀਆਂ ਕੀਮਤਾਂ ਵਧੀਆਂ ਹੋਈਆਂ ਤੇ ਮੌਰਗੇਜ ਅਮਾਊਂਟਸ ਜਿਹੜੇ ਹੈਗੇ ਹਾਈ ਹੈਗੇ ਆ। ਫਿਰ ਉਹ ਕਹਿੰਦੇ ਆ ਕਿ ਜਿਹੜੀਆਂ ਨੰਬਰ ਤੁਹਾਡੇ ਨਾਲ ਡਿਸਕਸ ਕੀਤੇ ਜਾ ਰਹੇ ਆ, ਇਹਦੇ 'ਚ ਔਨਗੋਇੰਗ ਰਾਈਜ਼ ਜਿਹੜਾ ਹੋ ਰਿਹਾ ਉਹ ਇਨਕਲੂਡ ਨਹੀਂ ਕੀਤਾ ਜਾ ਰਿਹਾ। ਕੋਈ ਐਜ ਰਿਐਲਿਟੀ ਤੋਂ ਕਿਸੇ ਨੇ, ਇਹ ਐਨਾਲਿਸਟ ਨੇ ਇਹ ਗੱਲ ਕੀਤੀ ਹੈ ਕਿ ਜਿਹੜੇ ਸਟੈਟਿਕ ਪੇਮੈਂਟ ਵੇਰੀਏਬਲ ਰੇਟ ਮੌਰਗੇਜ ਹੈਗੀਆਂ ਨੇ, ਜਿਨ੍ਹਾਂ ਨੂੰ OSFI ਨੇ ਟੇਢੀ ਅੱਖ ਨਾਲ ਦੇਖਿਆ, ਤਿਰਛੀ ਆਂਖ ਡਾਲੀ ਹੈ, ਉਹਨਾਂ ਨੇ ਬਫਰ ਕੀਤਾ ਮਾਰਕੀਟ ਨੂੰ, ਕਿਉਂਕਿ ਉਹਨਾਂ ਦੀ ਜਿਹੜੀ ਰੇਟ, ਉਹਨਾਂ ਦੀ ਕੀਮਤਾਂ ਪੇਮੈਂਟਾਂ ਵਧੀਆ ਨਹੀਂ ਗਈਆਂ, ਇਸ ਕਰਕੇ ਉਹ ਥੋੜ੍ਹਾ ਜਿਹਾ ਕਿਧਰੇ ਉਹਨੂੰ ਕੰਟਰੋਲ ਕਰੀ ਜਾਂਦੇ ਆ। ਪਰ ਜਦੋਂ ਇਹ ਰੀਨਿਊ ਹੋਣੀ ਆ, ਉਦੋਂ ਕੀ ਹੋਣਾ? ਫਿਕਸਡ ਰੇਟ ਜਿਹੜੇ ਆ ਉਹ ਫਿਰ ਉੱਪਰ ਨੂੰ ਉਛਾਲ ਮਾਰ ਰਹੇ ਆ। ਇਹ ਲੇਟੈਸਟ ਜਿਹੜੀ ਮੌਰਗੇਜ ਓਰੀਜੀਨੇਸ਼ਨ ਦੇ ਡਾਟਾਜ਼ ਆਏ ਹੋਏ ਆ, ਉਹਨਾਂ ਨੇ ਇਹ ਸਾਫ਼ ਤੌਰ 'ਤੇ ਇਹ ਜ਼ਾਹਰ ਕਰ ਦਿੱਤਾ ਕਿ ਜੀ ਜਿਹੜੇ ਹੁਣ ਆਪਣੀ ਤਕਰੀਬਨ 95% ਦੀਆਂ ਜਿਹੜੀਆਂ ਮੌਰਗੇਜ ਹੈਗੀਆਂ ਨਵੀਆਂ, ਉਹ ਲੋਕੀ ਫਿਕਸ ਰੇਟ ਦੇ ਉੱਤੇ ਹੀ ਜਾ ਰਹੇ ਆ, ਵੇਰੀਏਬਲ 'ਤੇ ਨਹੀਂ ਜਾ ਰਹੇ। ਇਹ ਡਰਾਸਟਿਕ ਟਰਨ ਅਰਾਊਂਡ ਹੈ 2022 ਤੋਂ, ਸ਼ੁਰੂਆਤੀ ਦੌਰ ਤੋਂ, ਜਦੋਂ ਕਿ ਵੇਰੀਏਬਲ ਰੇਟ ਮੌਰਗੇਜ ਜਿਹੜੀ ਆ ਉਹ ਕੋਈ 57% ਦੇ ਆਸ-ਪਾਸ ਸ਼ੇਅਰ ਹੋਲਡ ਕਰਦੇ ਸੀ, 57% ਦੇ ਨੇੜੇ ਤੇੜੇ। ਉਹ ਕਹਿੰਦੇ ਆ ਕਿ ਇਹਦੇ ਨਾਲ ਇਹ ਜਿਹੜਾ ਕੰਮ ਹੈ ਇਹ ਜਲਦੀ ਚੇਂਜ ਨਹੀਂ ਹੋਣ ਵਾਲਾ, ਕਿਉਂਕਿ ਫਿਕਸਡ ਤੇ ਵੇਰੀਏਬਲ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਇਹ ਸਾਡੇ ਪ੍ਰੋਗਰਾਮ ਦੀ ਅੱਜ ਕੁਝ ਹਾਈਲਾਈਟਾਂ ਸੀਗੀਆਂ। ਹੁਣ ਗੱਲ ਇਹ ਕਿ ਕੀ ਇਹ ਕੋਈ ਕਹਿੰਦੇ ਆ ਸਿਆਣੀ ਗੱਲ ਹੈ ਕਿ ਜੇ ਅਸੀਂ ਵੇਰੀਏਬਲ ਰੇਟ ਮੌਰਗੇਜ ਨੂੰ ਤਰਜੀਹ ਦਈਏ, ਇਹ ਗੱਲ ਠੀਕ ਆ? ਉਹ ਕਹਿੰਦੇ ਆ ਜੀ ਜੇ ਮੈਂ ਅੱਜ ਦੀ ਮਾਰਕੀਟ ਦੇ ਵਿੱਚ ਹੁੰਦਾ, ਮੈਂ 3 ਸਾਲ ਦੀ ਫਿਕਸਡ ਮੌਰਗੇਜ ਲੈਂਦਾ ਤੇ 5 ਸਾਲ ਦਾ ਵੇਰੀਏਬਲ ਰੇਟ ਲੈਂਦਾ। ਠੀਕ ਹੈ ਜੀ। ਇਹ ਪਰਸਨਲ ਚੋਇਸਿਸ ਨੇ ਜੀ, ਕਿ ਕਿੱਦਾਂ ਤੁਸੀਂ ਆਪਣੇ ਆਪ ਨੂੰ ਸੈੱਟ ਕਰ ਸਕਦੇ ਹੋ। ਤਾਂ ਆਗਿਆ ਲੈਣੀ ਚਾਹਾਂਗੇ ਜੀ। ਆਗਿਆ ਲੈਣ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹਾਂਗੇ ਜਿਨ੍ਹਾਂ ਦੇ ਪਰਿਵਾਰ ਦਾ ਕੋਈ ਜੀ ਜਿਹੜਾ ਇਸ ਵਕਤ ਉਸ ਅਕਾਲ ਪੁਰਖ ਦੇ ਚਰਨੀ ਜਾ ਲੱਗਾ। ਅਸੀਂ ਦੁਆ ਕਰਦੇ ਹਾਂ ਕਿ ਪਰਮਾਤਮਾ ਵਿਛੜੀ ਰੂਹ ਨੂੰ ਸ਼ਾਂਤੀ ਬਖਸ਼ੇ, ਤੁਹਾਨੂੰ ਇਸ ਸਦਮੇ ਤੋਂ ਉੱਭਰਨ ਦਾ ਬਲ ਬਖਸ਼ੇ, ਤੁਹਾਨੂੰ ਆਪਣੀ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਣ ਨੂੰ ਪ੍ਰੇਰਿਤ ਕਰੇ। ਤੁਸੀਂ ਫੈਸਟਿਵ ਸੀਜ਼ਨ ਹੈ ਜੀ, ਦਾਰੂ ਪੀ ਕੇ ਗੱਡੀ ਨਾ ਚਲਾਇਓ। ਜੇ ਤੁਸੀਂ ਇੱਦਾਂ ਦਾ ਕੰਮ ਕੀਤਾ ਤਾਂ ਇੱਕ ਯਕੀਨ ਰੱਖਿਓ ਕਿ ਤੁਹਾਡੀ ਜ਼ਿੰਦਗੀ ਖਤਰੇ 'ਚ ਹੈ ਹੀ ਹੈ, ਹੋਰਾਂ ਦੀ ਵੀ ਜ਼ਿੰਦਗੀ ਖਤਰੇ 'ਚ ਪੈ ਜਾਣੀ ਹੈ। ਤੇ ਜੇ ਤੁਸੀਂ ਬਚ ਵੀ ਗਏ, ਕੋਈ ਹੋਰ ਮਰ ਗਿਆ, ਤੇ ਤੁਸੀਂ ਉਸ ਸਦਮੇ ਤੋਂ ਸਾਰੀ ਉਮਰ ਬਾਹਰ ਨਹੀਂ ਨਿਕਲ ਸਕਣਾ। ਜਿੰਨੀਆਂ ਮਰਜ਼ੀ ਤੁਸੀਂ ਕੰਸਲਟੇਸ਼ਨਸ ਕਰ ਲਿਓ ਬਾਅਦ ਵਿੱਚ, ਇਟਸ ਨੋਟ ਗੋਇੰਗ ਟੂ ਚੇਂਜ ਯੂਰ ਮਾਈਂਡ ਸੈਟ, ਕਿਉਂਕਿ ਕਿਸੇ ਨਿਰਦੋਸ਼ ਬੰਦੇ ਦੀ ਮੌਤ ਸਿਰ 'ਤੇ ਲੈ ਕੇ ਚੱਲਣਾ ਬਹੁਤ ਮੁਸ਼ਕਿਲ ਕੰਮ ਹੈ। ਕਿਰਪਾ ਕਰਕੇ ਆਪਣੇ ਆਪ ਨੂੰ ਸੰਭਾਲ ਕੇ ਸੇਫ ਰੱਖ ਕੇ ਚੱਲੋ। ਲੋਕਾਂ ਬਾਰੇ ਸੋਚੋ, ਆਪਣੇ ਬਾਰੇ ਜੇ ਨਹੀਂ ਸੋਚਣਾ ਤੁਹਾਡੀ ਮਰਜ਼ੀ ਹੈ, ਪਰ ਦੂਸਰਿਆਂ ਬਾਰੇ ਜ਼ਰੂਰ ਸੋਚ ਕੇ ਚੱਲੋ ਕਿ ਭਈ ਕੀ ਹੋ ਰਿਹਾ। ਹੋਲੀਡੇ ਸੀਜ਼ਨ ਹੈ, ਹੈਪੀ ਹੋਲੀਡੇਜ਼ ਤੁਸੀਂ ਆਪਣੇ ਸੱਜਣਾਂ ਨੂੰ ਜ਼ਰੂਰ ਕਹਿੰਦੇ ਰਿਹਾ ਕਰੋ, ਕਿਉਂਕਿ ਇਹੀ ਇੱਕ ਤੋਹਫਾ ਹੈ ਜਿਹੜਾ ਕਿ ਇੱਕ ਮਨੁੱਖ ਦੂਜੇ ਮਨੁੱਖ ਨੂੰ ਬਗੈਰ ਪੈਸੇ ਖਰਚੇ ਦੇ ਸਕਦਾ। ਅਸੀਂ ਦੇਖ ਰਹੇ ਕਿ ਮਾਰਕੀਟ ਦੇ ਵਿੱਚ ਬੜਾ ਠਹਿਰਾਵ ਆ ਰਿਹਾ, ਇਹ ਰਹੂਗਾ ਕੁਝ ਦੇਰ, ਪਰ ਦੈਟਸ ਓਕੇ, ਵੀ ਵਿਲ ਲਿਵ ਥਰੂ ਇਟ। ਮੈਂ ਇਸ ਵਕਤ ਲਿਸਟਿੰਗਸ ਦੀ ਭਾਲ ਕਰ ਰਿਹਾ ਜੀ। ਜੇ ਤੁਸੀਂ ਆਪਣਾ ਮਕਾਨ ਵੇਚਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਮੈਨੂੰ ਤੁਸੀਂ ਕਾਲ ਕਰ ਲਿਓ 6473332273 ਦੇ ਉੱਤੇ।
ਆਲ ਆਈ ਨੀਡ ਇਜ਼ ਅ ਮੀਟਿੰਗ ਵਿਦ ਯੂ। ਤੇ ਵੱਡੀ ਗੱਲ ਇਹ ਹੈ ਕਿ ਇਹ ਜਿਹੜੀ ਮੀਟਿੰਗ ਆ ਟੋਟਲੀ ਫ੍ਰੀ ਹੈ। 5 ਤੋਂ 15 ਮਿੰਟ ਦੀ ਮੀਟਿੰਗ ਹੋਣੀ ਹੈ ਜੀ। ਕੋਈ ਤੁਹਾਡੀ ਓਬਲੀਗੇਸ਼ਨ ਨਹੀਂ, ਤੁਸੀਂ ਮੇਰੇ ਨਾਲ ਕੰਮ ਨਹੀਂ ਕਰਨਾ, ਆਪਾਂ ਤੁਹਾਨੂੰ ਧੱਕਾ ਨਹੀਂ ਕਰ ਸਕਦੇ, ਤੁਸੀਂ ਜਿਹਦੇ ਨਾਲ ਕੰਮ ਕਰਨਾ ਕਰੋ। ਬਟ ਆਲ ਆਈ ਨੀਡ ਇਜ਼ 5 ਮਿੰਟਸ ਟੂ 15 ਮਿੰਟਸ ਆਫ ਯਰ ਟਾਈਮ, ਜਿਹਦੇ 'ਚ ਕਿ ਮੈਂ ਤੁਹਾਨੂੰ ਦੱਸੂਗਾ ਕਿ ਕਿੰਨਾ ਮੈਕਸਿਮਮ ਪ੍ਰਾਈਸ ਹੀ ਤੁਹਾਡੇ ਮਕਾਨ ਦਾ ਲੈ ਕੇ ਦੇ ਸਕਦੇ ਹਾਂ ਤੇ ਕਿੰਨੇ ਦਿਨਾਂ ਦੇ ਵਿੱਚ ਮੈਂ ਤੁਹਾਡੇ ਲਈ ਬਾਇਰ ਲੱਭ ਕੇ ਤੁਹਾਨੂੰ ਪ੍ਰਾਪਰਟੀ ਨੂੰ ਸੋਲਡ ਕਰ ਸਕਦਾ ਤੇ ਮੈਂ ਕਦਮ ਬਾਏ ਕਦਮ ਉਸ ਪ੍ਰਾਪਰਟੀ ਨੂੰ ਸੈੱਲ ਕਰਨ ਲਈ ਬਾਇਰ ਲੱਭਣ ਲਈ ਕਿਹੜੇ ਉਪਰਾਲੇ ਕਰ ਰਿਹਾ, ਤੁਹਾਨੂੰ ਉਹਦੀ ਪੂਰੀ ਟਰਾਂਸਪੇਰੈਂਸੀ ਜਿਹੜੀ ਹੈ ਸਾਹਮਣੇ ਮਿਲਦੀ ਰਹੂਗੀ। ਇੱਦਾਂ ਹੋਊਗਾ ਜਿਵੇਂ ਤੁਸੀਂ ਮੇਰੇ ਉੱਤੇ ਕੈਮਰਾ ਫਿੱਟ ਕਰ ਦਿੱਤਾ। ਸੋ ਗਿਵ ਮੀ ਅ ਚਾਂਸ ਟੂ ਐਕਸਪਲੇਨ ਥੀਸ 3 ਕ੍ਰਿਟੀਕਲ ਕੁਐਸਚਨਸ ਟੂ ਯੂ, ਜਿਹੜੇ ਕਿ ਹਰ ਇੱਕ ਹੋਮ ਓਨਰ ਜਾਣਨਾ ਚਾਹੁੰਦਾ। ਆਗਿਆ ਦਿਓ ਜੀ, ਕੱਲ੍ਹ ਤੁਹਾਨੂੰ ਫੇਰ ਮਿਲਾਂਗੇ 6:30 ਵਜੇ। ਉਦੋਂ ਤੱਕ ਸ਼ੁਭ ਰਾਤਰੀ, ਸਤਿ ਸ੍ਰੀ ਅਕਾਲ।